ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਵਨਸ ਅਗੇਨ। ਤੇ ਅੱਜ ਆਪਾਂ ਸਾਰੇ ਇਕੱਠੇ ਇੱਥੇ ਹੋਏ ਆ ਇਸ ਪਲੇਟਫਾਰਮ ਰਾਹੀਂ SDG ਫੋਰਸ ਦੇ ਬਾਰੇ ਜਾਣਨ ਲਈ। ਤੇ there is no better person than ਮੈਮ ਪਰਮਜੀਤ ਕੌਰ ਢਿੱਲੋਂ who is the session expert for us today। ਇਹਨਾਂ ਨੂੰ ਜਦੋਂ ਵੀ ਜਿਹਦੇ ਵੀ ਮਲਟੀਪਲ ਪਲੇਟਫਾਰਮਸ ਤੇ ਇੰਨੇ ਐਕਟਿਵ and she knows so much about this that मैं I couldn't resist कि एक temptation से resist नहीं किया कि मैं अपने प्लेटफॉर्म पे मैम ने जरूर लेके आना है to talk about SDG pose। and I know मीनाक्षी मैम ने ਜਿਹੜਾ join ਕੀਤਾ ਹੈ ਸੀਤਾ मैम ने join ਕੀਤਾ ਹੈ ਸਭ ਆਪਣੇ ਸਕੂਲ ਵਿੱਚ SDGs ਬਾਰੇ ਗੱਲ ਕਰ ਰਹੇ ਹੈ ਉਹਨਾਂ ਨੂੰ ਪ੍ਰਮੋਟ ਕਰ ਰਿਹਾ ਹੈ ਪਰ ਉਹਦੀ ਐਡਵੋਕੇਸੀ ਆਪਾਂ ਕਿੱਦਾਂ ਕਰਨੀ ਹੈ ਤੇ ਉਹਦੀ ਮੈਂਟਰਿੰਗ ਮੋਨੀਟਰਿੰਗ ਤੇ ਉਹ ਕਿੱਦਾਂ ਕਰਨਾ ਹੈ ਡੈਫੀਨਿਟਲੀ ਮੈਮ ਸਾਨੂੰ ਹੋਰ ਦੱਸਣਗੇ। ਮੈਮ ਇਜ਼ ਅ ਫਾਊਂਡਰ ਪ੍ਰਿੰਸੀਪਲ ਕਮਲਾ ਨਹਿਰੂ ਪਬਲਿਕ ਸਕੂਲ ਫਗਵਾੜਾ since December 2006। She has an experience of excuse me of a principal for the last 26 years। She's MSc Physics BA gold medalist, well-traveled, well-read, Adobe Education Leader, Wakelet Leader, Ambassador, Master Trainer, Validated Master Trainer on 21st Century Core Skills by British Council, Resource Person for CBSE, and she has initiated IT transformation in Kamla Nehru Public School with one-to-one, anytime, anywhere. She presently is the chair SDGEduChoupal for Education Wing of SDGEduChoupal, dedicated to support the national and state governments and institutions on advocacy and community engagement for SDG implementations in India. So, ma'am, I'm so sorry. I'll come back in a minute. I'll request ma'am to kindly take over the session now। ਮੈਮ ਦੇ ਬਾਰੇ ਲਿਸਟ ਬਹੁਤ ਵੱਡੀ ਹੈ ਜੇ ਮੈਂ ਪੜਨ ਲੱਗ ਪਈ ਤੇ 5 ਐਦਾਂ ਹੀ ਵੱਜ ਜਾਂਦੇ ਆ ਤੇ ਮੈਮ I have cut short the list of your achievements and the kind of amazing person you are। I am actually thrilled to connect with you। ਤੁਹਾਡੇ ਨਾਲ connect ਕਰਕੇ I am feeling myself blessed and I'm sure we are going to learn more about these SDGs from you today। Over to you, ma'am। ਮੈਮ ਤੁਸੀਂ ਮਿਊਟ ਤੇ ਹੋ। ਸੋ ਸਤਿ ਸ਼੍ਰੀ ਅਕਾਲ ਔਰ ਬਹੁਤ ਖੁਸ਼ੀ ਹੋਈ ਕਿ ਮੈਂ ਇਹ ਸੈਸ਼ਨ ਪੰਜਾਬੀ ਚ ਲੈਣਾ ਹੈ ਤੇ ਯਕੀਨ ਮੰਨੋ ਮੇਰੇ ਫੈਲੋ ਐਜੂਕੇਟਰਸ ਇਹ ਮੇਰਾ ਜ਼ਿੰਦਗੀ ਦਾ ਪਹਿਲੀ ਵਾਰ ਪੰਜਾਬੀ ਚ ਕੋਈ ਸੈਸ਼ਨ ਹੋ ਰਿਹਾ ਹੈ। ਆਈ ਐਮ ਵੈਰੀ ਹੈਪੀ। ਦੇਖੋ ਮੁੜ ਕੇ ਇੰਗਲਿਸ਼ ਆ ਜਾਂਦੀ ਹੈ ਸਕੂਲ ਦੇ ਵਿੱਚ ਜੇ ਆਪਾਂ ਕਹੀਏ ਕਿ ਸਾਰੇ ਬੱਚਿਆਂ ਨੇ ਸਿਰਫ ਅੰਗਰੇਜ਼ੀ ਚ ਗੱਲ ਕਰਨੀ ਹੈ ਤੇ ਪਿਨ ਡ੍ਰੌਪ ਸਾਇਲੈਂਸ ਹੋ ਜਾਂਦਾ ਕਈ ਵਾਰ ਤੇ ਜੇ ਇੱਥੇ ਕਹੀਏ ਆਪਾਂ ਪੰਜਾਬੀ ਚ ਗੱਲ ਕਰਨੀ ਹੈ ਤੇ ਕਦੇ ਕਦੇ ਪਿਨ ਡ੍ਰੌਪ ਸਾਇਲੈਂਸ ਹੋ ਜਾਂਦਾ ਹੈ ਤੇ ਬਟ ਆਈ ਵਿਲ ਟਰਾਈ ਟੂ ਕੋਪ ਅਪ ਵਿਦ ਬੋਥ। it's a matter of honor and pride ਕਿ ਅੱਜ ਮੈਂ ਪ੍ਰੈਜ਼ੈਂਟ ਕਰ ਰਹੀ ਹਾਂ with some beloved educators। thank you so much ਤੁਸੀਂ ਇਹ ਸੈਸ਼ਨ ਨੂੰ ਜੁਆਇਨ ਕੀਤਾ ਔਰ ਮੈਂ ਅਸ਼ੋਰ ਕਰਦੀ ਹਾਂ ਕਿ ਇਹ ਸੈਸ਼ਨ ਤੁਹਾਡੀ ਜ਼ਿੰਦਗੀ ਦਾ ਇੱਕ ਬਹੁਤ ਖੂਬਸੂਰਤ ਬਿਗਨਿੰਗ ਲੈ ਕੇ ਆਊਗਾ। ਤੁਸੀਂ ਇੱਕ ਨਵੀਂ ਦੁਨੀਆ 'ਚ ਪਹੁੰਚ ਜਾਓਗੇ ਔਰ ਤੁਸੀਂ ਬੜੇ ਹੀ ਖੁਸ਼ ਹੋਵੋਗੇ ਇਹ ਸੈਸ਼ਨ ਨੂੰ ਜੁਆਇਨ ਕਰਕੇ। ਮੈਂ ਦੇਖ ਰਹੀ ਹਾਂ ਕਿ Laura has also joined and she's from Romania। Thank you, Laura, for joining. But the only thing is that I'm supposed to speak in my native language, Punjabi. But yes, the presentation is in English, so I'm sure everybody, सारे नु सब कुछ समझ आ जाएगा। So let me share my screen, please. I'll take a minute and there I'll be. ਸੋ ਇਹ ਤਾਂ ਕੁਝ ਠੀਕ ਨਹੀਂ ਹੋਇਆ ਜੋ ਵੀ ਕੁਝ ਹੋਇਆ ਹੈ ਮੈਨੂੰ ਦੁਬਾਰਾ ਕਰਨਾ ਪਊਗਾ। ਅਸੀਂ ਆਮ ਤੌਰ ਤੇ ਦੂਜੇ ਪਲੇਟਫਾਰਮ ਤੇ ਸ਼ੇਅਰ ਕਰਦੇ ਹਾਂ ਤਾਂ ਇਸ ਕਰਕੇ ਥੋੜੀ ਗੜਬੜ ਹੋ ਰਹੀ ਹੈ ਬਟ ਕੋਈ ਗੱਲ ਨਹੀਂ ਮੈਮ ਕੋਈ ਗੱਲ ਨਹੀਂ ਟੇਕ ਯੂਰ ਟਾਈਮ। ਵਿੰਡੋ ਤਾਂ ਓਪਨ ਕੀਤੀ ਹੋਈ ਹੈ ਬਟ ਇਹ ਇਦਾਂ ਕਿਉਂ ਹੋ ਰਿਹਾ ਹੈਗਾ
So I have to cancel this and let me see. ਸੋ ਆਪਾਂ ਜਦੋਂ SDGs ਦੀ ਗੱਲ ਕਰਨੇ ਆ ਨਾ, SDGs ਨੂੰ ਆਪਾਂ ਗਲੋਬਲ ਗੋਲਸ ਵੀ ਕਹਿੰਦੇ ਆ, ਜਿਹੜਾ ਯੂਨਾਈਟਿਡ ਨੇਸ਼ਨਸ ਨੇ 2015 ਵਿੱਚ ਅਡਾਪਟ ਕੀਤਾ ਸੀ। ਤੇ ਉਹਨਾਂ ਨੇ ਇੱਕ ਯੂਨੀਵਰਸਲ ਕਾਲ ਲਿੱਤੀ ਸੀ। ਇਫ ਆਈ ਐਮ ਰਾਈਟ ਮੈਮ, ਪਲੀਜ਼ ਡੂ ਟੈਲ ਮੀ ਇਫ ਆਈ ਐਮ Please go ahead. ਰਾਈਟ। ਆਈ ਨੋ ਟੂ ਤੁਸੀਂ ਐਂਡ। ਚੱਲੋ ਅੱਗੇ, ਪਤਾ ਨਹੀਂ ਇਹ ਕੀ ਹੋ ਗਿਆ, ਇਹ ਤਾਂ ਹੁੰਦਾ ਤਾਂ ਹੈ ਨਹੀਂ। ਮੈਂ ਕਿਹਾ ਹੈਲਪ ਕਰਾਂ ਮੈਮ, ਮੈਂ ਹੈਲਪ ਕਰਾਂ ਤੁਹਾਡੀ, ਦੱਸੋ। ਨਹੀਂ ਨਹੀਂ, ਪਰ ਮੈਂ ਕੀਤਾ ਮਤਲਬ ਗੂਗਲ ਤੇ ਹੁਣ ਮੀਟ ਤੇ ਕਾਫੀ ਚਿਰ ਹੋ ਗਿਆ ਹੈਗਾ। ਤੁਸੀਂ ਪ੍ਰੈਜ਼ੈਂਟ ਕਰਨੀ ਹੈ, ਕੋਈ ਸਲਾਈਡ ਡੈਕ ਪ੍ਰੈਜ਼ੈਂਟ ਕਰਨਾ, ਕੋਈ ਹਾਂਜੀ ਪੀਪੀਟੀ ਬੇਟਾ, ਪ੍ਰੈਜ਼ੈਂਟ ਮੈਂ ਕਰਨੀ ਹੈ, ਤੁਸੀਂ ਮੈਮ ਮੈਨੂੰ WhatsApp ਕਰ ਦੋਗੇ, ਮੈਂ ਇੱਥੋਂ ਪ੍ਰੈਜ਼ੈਂਟ ਕਰ ਦਿੰਦੀ। ਨਹੀਂ but then I have to do it myself also ਨਾ, ਪ੍ਰੈਜ਼ੈਂਟ ਆ ਵੀ ਹੈਗੀ। Okay, I'll do something about it and then I'll give me a minute. In the meantime, ਤੁਸੀਂ ਕੁਝ ਸਵਾਲ ਪੁੱਛ ਸਕਦੇ ਹੋ. You can ask me questions if you feel like. Let me do it. Maybe I'll join again. That will be a good idea. So then I think I'll make it up. So in the meantime, please continue with. And also we have Laura with us. Laura, would you like to share something regarding SDGs? Or Meenakshi ma'am? Hello. Yeah, hello Laura. You're audible. Yes. Could you repeat the question, please? Would you like to share something about SDGs? You have joined all the way from Romania, and the ma'am will join Yes. back in a moment. So please, the platform is all yours. If you would like to share something, how are you doing these in your schools, and how is your country taking up these goals, and how far do you think we have achieved them? I think it is really important to follow the Sustainable Development Goals, and we have started to learn about them because in some schools the students didn't know much, and we had to educate the students as well as the teachers. And the important thing is to understand that they are all connected. So we cannot solve just one goal. They are all connected. For example, goal number 4, SDG 4, is quality education, and we cannot have quality education without also addressing SDG 1, no poverty, SDG 2. Yeah, so if a child is poor, is hungry, that child cannot achieve good results at Yes. school. So they are all connected. They are all integrated, and I Yes, think these goals, when they are integrated, they recognize that action in one area will definitely affect the outcomes in others, and that we must exactly. balance social, economic, and environmental sustainability also when we talk about all the integrated and grouped SDGs as we talk about. So countries like Laura's or ours, and people like Dhillon ma'am or Meenakshi ma'am, those who have joined us, they have committed actually to prioritize progress for those who are farthest or furthest behind. So they are designed to end poverty, maybe anger, discrimination, gender inequality, so much and so forth. I hope creativity and technology, and right now when we are online, technology is something that is going to give us all the kind of resources necessary to achieve the SDGs in every context. Since our children are online and we are online, and ma'am has joined us, so I will stop talking and ma'am will, please. Ma'am, mute. Ma'am, ਤੁਸੀਂ mute ਤੇ ਹੋ? Some challenges here. I don't know why I've sent a link to you. Could you just share it there? Share my presentation, please. Try. So in the meantime, ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ ਸਾਰਿਆਂ ਦੇ ਨਾਲ। ਚਲੋ, that's very good. Yeah, if we can do it. We can screen this thing, the slideshow, please. Yeah, sure, ma'am.
Ma'am, we are going to, there are a few things here which are not working. So let me, Maybe go for editing first. from beginning. Yeah. I don't know Okay. why it Yeah. didn't Yeah. work. Yeah. If you could go for editing and then, this is better. Yeah. Hanji ma'am, please. So have the full screen if you can. All right. This is full So, screen, ma'am. okay, all right. So, ਮੇਰੇ ਪਿਆਰੇ fellow educators, thank you so much ਤੁਸੀਂ join ਕੀਤਾ ਔਰ ਮੈਂ ਜਿਵੇਂ ਪਹਿਲਾਂ ਕਿਹਾ ਸੀਗਾ ਆਪਾਂ ਇਹ ਬਹੁਤ ਖੂਬਸੂਰਤ ਦੁਨੀਆ 'ਚ ਪਹੁੰਚ ਜਾਾਂਗੇ ਔਰ ਉਹ ਦੁਨੀਆ SDG ਦੀ ਆਪਾਂ ਜੇ SDG ਨੂੰ ਆਪਾਂ ਅਪਣਾ ਲਈਏ ਔਰ ਆਪਣੇ ਸਕੂਲਾਂ ਦੇ ਵਿੱਚ ਇਹਦਾ ਇਸਤੇਮਾਲ ਕਰੀਏ ਔਰ ਇਹਨੂੰ ਪ੍ਰੈਕਟਿਸ ਔਰ ਪ੍ਰੀਚ ਔਰ ਪ੍ਰਮੋਟ ਕਰੀਏ ਤਾਂ ਇੱਕ ਖੂਬਸੂਰਤ ਦੁਨੀਆ ਬਣ ਜਾਏਗੀ ਅੱਜ ਦਾ ਜਿਹੜਾ ਆਪਣਾ ਵਿਸ਼ਾ ਹੈ ਉਹ ਹੈ ਸਸਟੇਨੇਬਲ ਡਿਵੈਲਪਮੈਂਟ ਗੋਲਸ monitoring and advocacy and here we go. I'll say yes and then the next screen comes in. Yes. So ਜਿਹੜੇ ਲੋਕ ਪਹਿਲੀ ਵਾਰ ਜੁਆਇਨ ਕਰ ਰਹੇ ਹਨ ਉਹਨਾਂ ਨੂੰ ਮੈਂ ਦੱਸਦਾ there are 17 goals as such. ਇਹ ਗੋਲਸ ਕਿਉਂ ਬਣਾਏ ਨੇ ਇਹ ਗੋਲਸ ਇਸ ਲਈ ਬਣਾਏ ਨੇ ਕਿਉਂਕਿ ਇਹ ਮਹਿਸੂਸ ਕੀਤਾ ਗਿਆ ਕਿ ਦੁਨੀਆ ਦੇ ਵਿੱਚ ਕਾਫੀ ਪਰੇਸ਼ਾਨੀ ਹੈ ਕਾਫੀ ਦੁੱਖ ਹੈ ਕਾਫੀ ਚੈਲੰਜਸ ਹੈਗੇ ਨੇ ਤੇ ਜੇ ਆਪਾਂ ਇੱਕ ਸਸਟੇਨੇਬਲ ਦੁਨੀਆ ਬਣਾਉਣੀ ਹੈ ਇੱਕ ਬਹੁਤ ਸੁੰਦਰ ਦੁਨੀਆ ਬਣਾਉਣੀ ਹੈ ਇੱਕ ਹੈਪੀ ਦੁਨੀਆ ਬਣਾਉਣੀ ਹੈ ਤਾਂ ਆਪਾਂ ਕਿਹੜੇ ਕਿਹੜੇ ਮੁੱਦਿਆਂ ਤੇ ਆਪਾਂ ਕੰਮ ਕਰੀਏ ਤੇ ਸਾਰੀ ਦੁਨੀਆ ਕਿਉਂਕਿ ਇੱਕ ਦੂਜੇ ਤੇ ਇੰਟਰਡਿਪੈਂਡੈਂਟ ਹੈ ਤਾਂ ਅਸੀਂ ਕਹੀਏ ਕਿ ਇੰਡੀਆ ਬਹੁਤ ਖੁਸ਼ ਹੋ ਜਾਏਗਾ ਜੇ ਸਾਡੇ ਪੜੋਸੀ ਦੁਖੀ ਨੇ ਜਾਂ ਨੇਬਰਹੁੱਡ ਕੰਟਰੀਜ਼ ਠੀਕ ਨਹੀਂ ਹੈ ਤਾਂ ਉਹ ਨਹੀਂ ਚੱਲਣਾ ਹੈਗਾ ਹੈ ਨਾ ਇੱਕ ਕਾਲੋਨੀ ਦੇ ਵਿੱਚ ਸਾਰੇ ਘਰ ਸੁਖੀ ਨੇ ਤਾਂ ਉਹ ਪੂਰੀ ਸੁਸਾਇਟੀ ਸੁਖੀ ਰਹੂਗੀ ਪਰ ਜੇ ਇੱਕ ਘਰ ਖੁਸ਼ ਹੈ ਤੇ ਦੂਜਾ ਦੁੱਖ ਚੱਲ ਰਿਹਾ ਉਹਦੇ ਘਰ ਦੇ ਵਿੱਚ ਤਾਂ ਉਹ ਗੱਲ ਨਹੀਂ ਬਣਦੀ ਤੇ 17 ਮੁੱਦੇ ਲਿੱਤੇ ਗਏ ਨੇ ਜਿਵੇਂ ਨੋ ਪਾਵਰਟੀ ਐਂਡ ਦੈਨ ਨੋ ਹੰਗਰ ਇਹ ਏਜੰਡਾ ਸੀਗਾ ਕਿ ਇਹਨਾਂ ਤੇ ਆਪਾਂ ਕੰਮ ਕਰਨਾ ਹੈ ਸੋ ਦ ਫਰਸਟ ਗੋਲ ਜਿਹੜਾ ਹੈਗਾ ਦੈਟਸ ਨੋ ਪਾਵਰਟੀ for zero hunger, good health and well-being, then comes quality education and then gender equality, clean water and sanitation, then affordable and clean energy, and then comes decent work and economic growth. हर गोल ਦੇ ਵਿੱਚ ਇਹੀ ਹੈਗਾ ਜੇ ਐਗਜ਼ਾਮਪਲ ਡੀਸੈਂਟ ਵਰਕ ਐਂਡ ਇਕਨੋਮਿਕ ਗਰੋਥ ਮਤਲਬ ਹਰ ਬੰਦੇ ਨੂੰ ਨੌਕਰੀ ਮਿਲਣੀ ਚਾਹੀਦੀ ਔਰ ਉਹਨੂੰ ਠੀਕ ਕੰਮ ਮਿਲਣਾ ਚਾਹੀਦਾ ਹੈ ਤੇ ਉਹਦੇ 'ਚ ਉਹ ਇਕਨੋਮਿਕਲੀ ਉਹਨੂੰ ਪੇ ਵੀ ਆਪਾਂ ਚੰਗਾ ਕਰੀਏ फिर आ गया इंडस्ट्री इनोवेशन एंड इंफ्रास्ट्रक्चर सानू पता है इंडस्ट्री का कितना रोल है इंफ्रास्ट्रक्चर जे रोड्स नहीं ठीक होंगे तो कनैक्टिविटी नहीं होगी तो एक थों तो दूजे थों आप नहीं जा पावांगे एंड सो ऑन सो दीज आर द वेरियस गोल सो रिड्यूस इनइक्वालिटी sustainable cities and communities the responsible consumption and production and then climate action life below water life on land peace justice and strong institution and partnership for goals ये सारे goals है ने ਜਿਹੜੇ ਆਪਾਂ ਕਰਨੇ ਨੇ ਆਈ ਬਿਲੀਵ ਯੂ ਹੈਵ ਟੂ ਸ਼ੇਅਰ ਇਟ ਅਗੇਨ ਰਾਈਟ ਹਾਂ ਤੇ ਇਹ 17 ਗੋਲਸ ਨੇ ਬੇਟਾ ਸਾਰੇ ਲੋਕ ਸੁਣ ਲਓ ਤੇ ਉਹਦੇ ਬਾਅਦ ਅਗਲਾ ਪੁਆਇੰਟ ਇਹ ਆਉਂਦਾ ਹੈਗਾ ਕਿ ਇਹ ਕਦ ਸ਼ੁਰੂ ਹੋਏ ਇਹਨਾਂ ਦੇ ਬਾਰੇ 193 ਕੰਟਰੀਜ਼ ਨੇ ਮਿਲ ਕੇ ਆਪਣਾ ਵਿਚਾਰ ਕੀਤਾ ਔਰ ਉਹਨਾਂ ਨੇ ਇੱਕ ਮੈਮੋਰੈਂਡਮ ਸਾਈਨ ਕੀਤਾ ਇੱਕ ਪ੍ਰੋਮਿਸ ਕੀਤੀ ਕਿ ਅਸੀਂ ਇਹ 17 ਜਿਹੜੇ ਮੁੱਦੇ ਨੇ ਪਰੇਸ਼ਾਨੀਆਂ ਨੇ ਇਹ ਚੈਲੰਜਸ ਨੇ ਇਹਨਾਂ ਤੇ ਆਪਾਂ ਕੰਮ ਕਰਨਾ ਹੈਗਾ ਤੇ ਇਹਨਾਂ ਨੂੰ 17 ਸਸਟੇਨੇਬਲ ਡਿਵੈਲਪਮੈਂਟ ਗੋਲਸ ਕਹਿੰਦੇ ਨੇ ਇਨ ਸ਼ਾਰਟ ਵਿੱਚ SDGs ਕਹਿੰਦੇ ਨੇ ਇਹ ਐਸਟੈਬਲਿਸ਼ ਹੋਏ ਤੇ 2015 ਦੇ ਵਿੱਚ ਔਰ ਫਿਰ ਉਹਦੇ ਬਾਅਦ ਇਹ 1 ਜਨਵਰੀ 2016 ਤੋਂ ਇੰਪਲੀਮੈਂਟ ਹੋ ਗਏ ਸੀਗੇ ਔਰ ਇਹ ਜਿਹੜੇ ਹੈਗੇ ਨੇ ਇਹਨਾਂ ਦੇ ਟਾਰਗੇਟਸ ਵੀ ਹੁੰਦੇ ਨੇ ਔਰ ਇੰਡੀਕੇਟਰਸ ਵੀ ਹੁੰਦੇ ਨੇ ਟਾਰਗੇਟਸ ਮਤਲਬ ਜਿਵੇਂ ਆਪਾਂ ਕਹਿ ਲਈਏ ਪਹਿਲਾ ਹੈ ਜ਼ੀਰੋ ਹੰਗਰ ਨੋ ਪਾਵਰਟੀ ਹੈ ਜਿਵੇਂ ਪਹਿਲਾਂ ਤਾਂ ਉਹਦੇ ਕੀ ਆਪਾਂ ਕਿਹੜੀ ਕਮੀ ਪੇਸ਼ੀ ਹੈ ਉਹਨਾਂ ਨੂੰ ਕਿੱਦਾਂ ਅਚੀਵ ਕਰਨਾ ਹੈ ਔਰ ਉਹ ਹਰ ਟਾਰਗੇਟ ਨੂੰ ਚੰਗੀ ਤਰ੍ਹਾਂ ਸਮਝਾਉਣ ਦੇ ਲਈ ਇੰਡੀਕੇਟਰਸ ਵੀ ਬਣੇ ਨੇ ਕਿ ਜੇ ਆ ਹੋ ਗਿਆ ਇਹਦਾ ਮਤਲਬ ਹੈ ਆਪਾਂ ਅਚੀਵ ਕਰ ਲਿਆ ਗੋਲ ਔਰ ਯੂਨਾਈਟਿਡ ਨੇਸ਼ਨਸ ਨੇ ਕਿਹਾ ਕਿ ਆਪਾਂ 2030 ਤੱਕ ਇਹ ਸਾਰੇ ਗੋਲਸ ਅਚੀਵ ਕਰਨੇ ਨੇ ਔਰ ਉਹਦੇ ਲਈ ਆਪਣੇ ਕੋਲ ਸਿਰਫ 8 ਸਾਲ ਬਚੇ ਹੋਏ ਨੇ ਬਟ ਐਟ ਦ ਸੇਮ ਟਾਈਮ ਮੈਂ ਇਹ ਵੀ ਦੱਸਦਾ ਕਿ ਜਦ ਇਹ ਗੋਲਸ ਤੇ ਕੰਮ ਕਰਨਾ ਹੈ ਨਾ ਆਪਾਂ ਨੂੰ ਨਾ ਯੂਨਾਈਟਿਡ ਨੇਸ਼ਨ ਨੂੰ ਚਿੱਠੀ ਲਿਖਣੀ ਹੁੰਦੀ ਹੈ ਨਾ ਇੰਡੀਆ ਦੇ UN ਇੰਡੀਆ ਨੂੰ ਚਿੱਠੀ ਲਿਖਣੀ ਹੈ ਇਹ ਜਦ ਆਪਣਾ ਦਿਲ ਕਰੇ ਚੰਗੇ ਕੰਮ ਦੇ ਲਈ ਆਪਾਂ ਨੇ ਕਿਸੇ ਨੂੰ ਪੁੱਛਣਾ ਨਹੀਂ ਹੁੰਦਾ ਹੈਗਾ ਚੰਗੇ ਕੰਮ ਤਾਂ ਆਪਾਂ ਆਪੇ ਹੀ ਕਰੀ ਜਾਈਦੇ ਨੇ ਤੇ ਇਹ ਇੱਕ ਬਹੁਤ ਚੰਗਾ ਕੰਮ ਹੈ ਜੇ ਆਪਾਂ ਇੱਕ ਦੂਜੇ ਦੀ ਮਦਦ ਕਰੀਏ ਤਾਂ ਇਨ ਅ ਵੇ ਆਪਾਂ ਯੂਨਾਈਟਿਡ ਨੇਸ਼ਨ ਦੇ 2030 ਏਜੰਡਾ ਦੀ ਤਰਫ ਪਹੁੰਚਾਂਗੇ ਉਹਨੂੰ ਐਕਸਲਰੇਟ ਕਰਾਂਗੇ ਔਰ ਆਪਾਂ ਘੱਟੋ ਘੱਟ ਹੋਰ ਕੁਝ ਨਹੀਂ ਤਾਂ ਅਵੇਅਰਨੈਸ ਤਾਂ ਕ੍ਰੀਏਟ ਕਰੀਏ ਨਾ ਤਾਂ ਆਪਾਂ ਅਵੇਅਰਨੈਸ ਕ੍ਰੀਏਟ ਕਰਨਾ
ਔਰ ਇਹ ਸਾਰਾ ਦਾ ਸਾਰਾ ਜਿਹੜਾ ਇਹਦੀ ਮਿਸ਼ਨ ਸਟੇਟਮੈਂਟ ਕੀ ਹੈ, ਹਰ ਗੋਲ ਦੀ ਮਿਸ਼ਨ ਸਟੇਟਮੈਂਟ ਹੈ। ਔਰ ਇਹ ਪੂਰੇ ਜੇ 17 ਦੀ ਕਹੀਏ ਤਾਂ 17 ਗੋਲਸ ਦੀ ਮਿਸ਼ਨ ਸਟੇਟਮੈਂਟ ਹੈ ਕਿ ਇਹ ਬਲੂਪ੍ਰਿੰਟ ਹੈ ਟੂ ਅਚੀਵ ਅ ਬੈਟਰ ਐਂਡ ਮੋਰ ਸਸਟੇਨੇਬਲ ਫਿਊਚਰ ਫॉर ऑल ਬਾਈ 2030। ਸੋ ਦੈਟਸ ਇਟ। ਯੈਸ, ਇਹਦੇ ਵਿੱਚ ਕਹਿੰਦੇ ਨੇ ਲੀਵ ਨੋ ਵਨ ਬਿਹਾਈਂਡ, ਸਾਰਿਆਂ ਨੂੰ ਨਾਲ ਲੈ ਕੇ ਚੱਲੋ। ਓਕੇ, ਤੇ ਫਿਰ ਹੁਣ ਮੈਂ ਇੱਕ ਗੋਲ ਹੈਗਾ ਜਿਹੜਾ ਗੋਲ ਨੰਬਰ 4 ਕੁਆਲਿਟੀ ਐਜੂਕੇਸ਼ਨ, ਕਿਉਂਕਿ ਆਪਾਂ ਸਾਰੇ ਐਜੂਕੇਟਰਸ ਹੈ, ਮੈਨੂੰ ਇਹ ਲੱਗਿਆ ਕਿ ਇਹਦੇ ਬਾਰੇ ਥੋੜਾ ਜਿਹਾ ਵੱਧ ਦੱਸ ਕੇ ਫਿਰ ਇਹ ਕਿੱਦਾਂ ਅਸੀਂ ਆਪਣੇ ਸਕੂਲ ਦੇ ਵਿੱਚ ਕਿੱਦਾਂ ਕਰਦੇ ਹਾਂ ਤੇ ਉਹ ਤੁਹਾਨੂੰ ਦੱਸਾਂਗੇ। ਔਰ ਮੇਰਾ ਇੱਕ ਫੇਵਰੇਟ ਲਾਈਨ ਹੈਗੀ ਕਿ ਮੈਂ 24/7 ਅਵੇਲੇਬਲ ਹਾਂ, ਕਿਸੇ ਨੇ ਕੋਈ SDG ਦਾ ਕੰਮ ਕਰਨਾ ਹੋਵੇ, ਕੋਈ ਜਾਣਕਾਰੀ ਲੈਣੀ ਹੋਵੇ, ਕੋਈ ਮਦਦ ਚਾਹੀਦੀ ਹੈ, ਮਾੜੀ ਮੋਟੀ ਸ਼ਾਬਾਸ਼ ਚਾਹੀਦੀ ਹੈ, ਤਾਂ ਮੈਂ ਇੱਥੇ ਹਮੇਸ਼ਾ ਤਿਆਰ ਬੈਠੀ ਹਾਂ। ਓਕੇ, ਸੋ ਹੁਣ ਆਪਾਂ ਗੱਲ ਕਰ ਰਹੇ ਹਾਂ SDG 4 ਕੁਆਲਿਟੀ ਐਜੂਕੇਸ਼ਨ ਦੀ। ਆਪਣੇ ਇਹ ਤੋਂ ਪਹਿਲਾਂ ਨੋ ਪਾਵਰਟੀ ਪਹਿਲਾ ਗੋਲ ਹੈ, ਦੂਜਾ ਜ਼ੀਰੋ ਹੰਗਰ, ਗੁੱਡ ਹੈਲਥ, ਫਿਰ ਕੁਆਲਿਟੀ ਐਜੂਕੇਸ਼ਨ। ਆਪਾਂ ਕੀ ਗੱਲ ਕਰ ਰਹੇ ਹਾਂ, ਆਪਾਂ 17 ਗੋਲਾਂ ਦੀ ਗੱਲ ਕਰ ਰਹੇ ਹਾਂ, ਔਰ 17 ਗੋਲ ਦੁਨੀਆ ਦੇ ਵਿੱਚ ਸੁਖ ਸ਼ਾਂਤੀ ਸਮਰਿੱਧੀ ਲਿਆ ਸਕਦੇ ਨੇ। ਇਸ ਕਰਕੇ ਐਜੂਕੇਟਰਸ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਆਪਾਂ ਇੱਕ ਬਿਹਤਰ ਦੁਨੀਆ ਆਪਣੇ ਵਾਸਤੇ, ਆਪਣੇ ਬੱਚਿਆਂ ਵਾਸਤੇ ਤੇ ਆਉਣ ਵਾਲੀ ਜਨਰੇਸ਼ਨ ਵਾਸਤੇ ਤਿਆਰ ਕਰੀਏ। ਸੋ SDG 4 ਦੀ ਜਿਹੜੀ ਵਿਜ਼ਨ ਸਟੇਟਮੈਂਟ ਹੈ, ਜਿਵੇਂ ਹਰ ਗੋਲ ਦੀ ਵਿਜ਼ਨ ਸਟੇਟਮੈਂਟ ਹੁੰਦੀ ਹੈ, SDG 4 ਦੀ ਵਿਜ਼ਨ ਸਟੇਟਮੈਂਟ ਹੈ ensure inclusive and equitable quality education and promote lifelong learning opportunities for all। inclusive मतलब ਫੁੱਲ ਪੋਟੈਂਸ਼ੀਅਲ ਹੈ ਸਾਡੇ ਵਿੱਚ ਕੋਈ ਕਮੀ ਪੇਸ਼ੀ ਹੈ, ਹਰ ਬੰਦੇ ਨੂੰ ਇਰਰਿਸਪੈਕਟਿਵ ਆਫ ਕਾਸਟ, ਕਲਰ, ਸਾਰਿਆਂ ਨੂੰ ਇਨਵੋਲਵ ਕਰਨਾ। ਫਿਜ਼ੀਕਲ ਚੈਲੰਜਸ ਨੇ, ਕੋਈ ਵੀ ਹੋਵੇ, ਸਪੈਸ਼ਲ ਨੀਡਸ ਹੈ, ਸਾਰਿਆਂ ਨੂੰ ਇਨਵੋਲਵ ਕਰਨਾ। ਇਕੁਇਟੇਬਲ ਮਤਲਬ ਬਰਾਬਰ ਹੋਵੇ, ਇਹ ਨਹੀਂ ਕਿ ਅਸੀਂ ਜੇ ਅਪਰ ਸਟ੍ਰਾਟਾ ਆਫ ਸੋਸਾਇਟੀ ਹੈ, ਸਾਡੇ ਵਾਸਤੇ ਜਰਾ ਆਹ ਚੀਜ਼ ਹੈ, ਦੂਜਿਆਂ ਵਾਸਤੇ ਆ, ਏਦਾਂ ਕੁਝ ਨਹੀਂ। ਤੇ ਕੁਆਲਿਟੀ ਐਜੂਕੇਸ਼ਨ ਹਰ ਬੱਚੇ ਨੂੰ ਮਿਲਣੀ ਚਾਹੀਦੀ, quality education and promote lifelong learning opportunities to all। ਕਈ ਵਾਰ ਬੱਚੇ ਚਾਹੁੰਦੇ ਵੀ ਨਹੀਂ ਕਿ ਪੜਨ, ਪਰ ਉੱਥੇ ਤਾਂ ਸਕੂਲ ਹੀ ਨਹੀਂ ਹੈਗਾ ਤਾਂ ਕੀ ਪੜਨਗੇ, ਹੈ ਨਾ। ਤਾਂ ਓਪਰਚੁਨਿਟੀ ਦੇਣੀਆਂ, ਇਹ ਹੈਗੀ ਵਿਜ਼ਨ ਸਟੇਟਮੈਂਟ ਆਫ SDG 4। ਹੁਣ ਮੈਂ ਤੁਹਾਨੂੰ ਇਹਨਾਂ ਦੇ ਟਾਰਗੇਟਸ ਦੇ ਥਰੂ ਲੈ ਕੇ ਜਾਊਂਗੀ। ਓਕੇ, ਤਾਂ ਸਿਰਫ ਇੱਕ ਗੋਲ ਦੇ ਆਪਾਂ ਕਰ ਰਹੇ ਹਾਂ, ਬਾਕੀ ਕਿਉਂਕਿ 17 ਦੇ ਤਾਂ ਆਪਾਂ ਨਹੀਂ ਕਰ ਸਕਦੇ ਹਾਂ, ਤਾਂ ਇੱਕ ਗੋਲ ਦੀ ਕੀ ਆਪਾਂ ਨੂੰ ਪਤਾ ਲੱਗ ਜਾਏ ਕਿ ਹਰ ਗੋਲ ਦੀ ਟਾਰਗੇਟ ਹੁੰਦੀ ਹੈ, ਹਰ ਗੋਲ ਦੇ ਡਿਸਕ੍ਰਿਪਟਿਵ ਇੰਡੀਕੇਟਰਸ ਹੁੰਦੇ ਨੇ। ਔਰ SDG 4 ਜਿਹੜਾ ਹੈਗਾ, ਇਹਦੇ 10 ਟਾਰਗੇਟਸ ਹੈਗੇ। ਯੈਸ, everyone can help to make sure that we meet the global goals. Everybody is invited for that. And 10 targets to create action to ensure quality education। Okay, so for SDG 4 we have got 10 targets। Let's see them one by one। ਇੱਕ ਇੱਕ ਕਰਕੇ ਆਪਾਂ ਦੇਖੀਏ। ਹੁਣ ਦੇਖੋ, ਦੋ ਤਰੀਕੇ ਨਾਲ ਤੁਸੀਂ ਕੋਈ ਵੀ ਗੋਲ ਖੋਲੋਗੇ ਨਾ, ਜਦ ਸਰਚ ਕਰੋਗੇ, ਤਾਂ ਇੱਕ ਤਾਂ ਇਹ ਪਿਕਟੋਰੀਅਲ ਡਿਪਿਕਸ਼ਨ ਹੁੰਦਾ ਹੈ, ਇੱਕ ਨਾਲ ਲਿਖਿਆ ਹੁੰਦਾ ਹੈ। ਤਾਂ ਪਿਕਟੋਰੀਅਲ ਡਿਪਿਕਸ਼ਨ ਵਿੱਚ ਤੁਸੀਂ ਦੇਖੋ ਤਾਂ ਟਾਰਗੇਟ ਦੇ ਕੋਲ ਲਿਖਿਆ 4.1। 4 ਸਟੈਂਡ ਕਰਦਾ ਹੈ SDG 4 ਨੂੰ। ਜੇ ਮੈਂ 5th ਗੋਲ ਖੋਲੂੰਗੀ ਤਾਂ 5.1 ਹੋ ਜਾਏਗਾ, ਜੇ ਮੈਂ 17th ਗੋਲ ਖੋਲੂੰਗੀ ਤਾਂ 17.1 ਹੋ ਜਾਏਗਾ। ਓਕੇ, ਸੋ ਇਹ 4.1 ਗੋਲ ਹੈ, ਮਤਲਬ 4th ਗੋਲ ਹੈ। ਉਹਦੀ ਪਹਿਲੀ ਟਾਰਗੇਟ ਜਿਹੜੀ ਹੈ ਉਹ ਹੈ ਫ੍ਰੀ ਪ੍ਰਾਇਮਰੀ ਐਂਡ ਸੈਕੰਡਰੀ ਐਜੂਕੇਸ਼ਨ। ਓਕੇ, ਹਰ ਬੱਚੇ ਨੂੰ, ਦੁਨੀਆ ਭਰ ਦੇ ਬੱਚੇ ਨੂੰ ਫ੍ਰੀ ਪ੍ਰਾਇਮਰੀ ਐਜੂਕੇਸ਼ਨ ਤੇ ਸੈਕੰਡਰੀ ਐਜੂਕੇਸ਼ਨ ਮਿਲਣਾ ਚਾਹੀਦਾ ਹੈ। ਤੇ ਆਪਾਂ ਦੂਰ ਦੂਰ ਤੱਕ ਲਾਗੇ ਨਹੀਂ ਪਹੁੰਚਿਆ, ਕਈ ਪਿੰਡਾਂ 'ਚ ਸਕੂਲ ਵੀ ਨਹੀਂ ਹੈਗੇ, ਕਈ ਮੁਲਕਾਂ ਦੇ ਵਿੱਚ, look at the African countries, where so much of poverty is there। in our own country there are so many areas ਜਿੱਥੇ poverty ਹੈ, we have not reached, right? Education has not reached to the doorstep of a child ਕਿ ਬੱਚਾ ਮਨਾ ਹੀ ਨਹੀਂ ਕਰ ਪਾਏ, ਹੈ ਨਾ। So free education ਹੋਣਾ ਚਾਹੀਦਾ। This is target number 1। Now ਥੋੜਾ ਜਿਹਾ ਆਪਾਂ ਫਾਸਟ ਵੀ ਚੱਲਾਂਗੇ ਹੁਣ। ਫਿਰ equal access to quality pre-primary education, ਮਤਲਬ ਪਹਿਲੀ ਕਲਾਸ ਤੋਂ ਚਾਹੀਦਾ, ਲੇਕਿਨ ਨਰਸਰੀ, LKG, UKG ਜਿਹਨੂੰ ਆਪਾਂ ਕਹਿੰਦੇ ਆ, ਪ੍ਰੀ ਪ੍ਰਾਇਮਰੀ ਐਜੂਕੇਸ਼ਨ ਵੀ ਬੱਚਿਆਂ ਨੂੰ equal access ਹੋਣੀ ਚਾਹੀਦੀ ਹੈਗੀ। ਹਾਂਜੀ, yes। equal access to affordable technical, vocational and higher education। तो ਸਾਰਿਆਂ ਨੂੰ ਇਕੁਅਲ ਐਕਸੈਸ ਹੋਣੀ ਚਾਹੀਦੀ ਹੈ ਟੈਕਨੀਕਲ ਐਜੂਕੇਸ਼ਨ ਦੀ ਔਰ ਵੋਕੇਸ਼ਨਲ ਔਰ ਹਾਇਰ ਐਜੂਕੇਸ਼ਨ ਦੀ। ਬਾਈ 2030 ਸਾਨੂੰ ਅਚੀਵ ਕਰਨਾ ਹੈਗਾ। ਤਾਂ ਹੀ ਹੁਣ ਜਿਹੜਾ NEP ਹੈ ਉਹਦੇ ਵਿੱਚ ਵੀ ਕਿਹਾ ਹੈਗਾ ਕਿ ਟੈਕਨੀਕਲ ਐਜੂਕੇਸ਼ਨ ਹੋਣੀ ਚਾਹੀਦੀ ਹੈ। ਯੈਸ, so the target 4.4 is increase the number of people with relevant skills for financial success। मतलब जो सक्सेस चाहिए हैगी
ਆਪਾਂ ਨੂੰ ਉਹ ਸਕਿੱਲਸ ਡਿਵੈਲਪ ਕਰਨੀ ਚਾਹੀਦੀ ਬੱਚਿਆਂ ਦੇ ਵਿੱਚ। ਜੇ ਇਨੋਵੇਸ਼ਨ ਚਾਹੀਦਾ ਤੇ ਇਨੋਵੇਸ਼ਨ, ਜੇ ਟੈਕਨੀਕਲ ਸਕਿੱਲ ਚਾਹੀਦੀ ਹੈ ਟੈਕਨੀਕਲ ਸਕਿੱਲਸ, ਕ੍ਰਾਫਟਮੈਨਸ਼ਿਪ ਚਾਹੀਦੀ ਹੈ, ਤਾਂ ਹੀ ਹੁਣ 6th ਕਲਾਸ ਤੋਂ ਔਨਵਰਡਸ NEP ਕਹਿੰਦੀ ਹੈ ਨੈਸ਼ਨਲ ਐਜੂਕੇਸ਼ਨ ਪਾਲਿਸੀ ਕਿ ਵੀ ਸ਼ੁੱਡ ਹੈਵ ਸਮ ਪੀਪਲ ਕਮਿੰਗ ਟੂ ਦ ਸਕੂਲ, ਔਰ ਉਹ ਬੱਚਿਆਂ ਨੂੰ 6ਵੀਂ ਤੋਂ ਹੀ ਕੋਈ ਸਕਿੱਲਸ ਸਿਖਾਉਣ। ਫॉर एग्जांपल ਈਵਨ ਅ ਪੋਰਟਰ ਇਜ਼ ਇਨਵਾਈਟਡ ਟੂ ਦ ਸਕੂਲ, ਐਵਰੀਬਡੀ, ਬਲੈਕਸਮਿਥ, ਸਾਰਿਆਂ ਨੂੰ ਇਨਵਾਈਟ ਕਰੋ ਔਰ ਬੱਚਿਆਂ ਨੂੰ ਸਿਖਾਓ। ਹਾਂਜੀ। 4.5 eliminate all discrimination in education, definitely ਇਹ ਨਹੀਂ ਹੈ ਕਿ ਇਹਦੇ ਨਾਲ ਇਹ ਨਹੀਂ ਬਹਿ ਸਕਦਾ ਤੇ ਉਹਦੇ ਨਾਲ ਉਹ ਨਹੀਂ ਬਹਿ ਸਕਦਾ ਬੱਚਾ। So discrimination should not be there irrespective of caste, color, creed. What are we doing next? What are we doing is we are going through the targets of SDG 4, and SDG 4 is quality education. We are doing just for one goal, और यूनिवर्सल लिटरेसी एंड न्यूमरेसी, हर बच्चे ਨੂੰ पढ़ना भी आ जाना चाहिए और कैलकुलेशंस भी आ जाने चाहिए। By 2030 ensure हर youth ਨੂੰ substantial portion of and adults, both men and women, achieve literacy and numeracy target. So that's the 7th target. And the 8th target is next 4.8 now. नहीं मैम, 4.7 डिस्कस करना। Okay, education for sustain. Okay, now 4.7 is the most important target for all educators. What does it say? Ki kehda hai? Education for sustainable development and global citizenship. ESD, education for sustainable development, ਇਹ ਸਾਰਿਆਂ ਦੀ ਜ਼ਿੰਮੇਵਾਰੀ ਹੈ। ਇਹ ਸਕੂਲਾਂ ਦੀ ਜ਼ਿੰਮੇਵਾਰੀ ਹੈ ਕਿ ਅਸੀਂ ਹਰ ਸਕੂਲ ਦੇ ਵਿੱਚ ਆਪਣੇ ਬੱਚਿਆਂ ਨੂੰ ਦੱਸੀਏ ਕਿ ਸਸਟੇਨੇਬਲ ਡਿਵੈਲਪਮੈਂਟ ਕੀ ਹੈ ਐਂਡ ਗਲੋਬਲ ਸਿਟੀਜ਼ਨਸ਼ਿਪ। ਇਹ ਕਿ ਆਪਾਂ ਆਪਣੇ ਸਕੂਲ ਤੱਕ ਲਿਮਿਟਡ ਨਹੀਂ ਹੈ, ਆਪਣੇ ਸਿਟੀ ਤੱਕ ਲਿਮਿਟਡ ਨਹੀਂ ਹੈ। ਵੀ ਆਰ ਗਲੋਬਲ ਸਿਟੀਜ਼ਨਸ, ਇੱਕ ਦੂਜੇ ਦਾ ਰਿਸਪੈਕਟ ਕਰਨਾ, ਹਾਊ ਟੂ ਮੂਵ ਅਹੈਡ ਇਨ ਲਾਈਫ, ਇਟਸ दैट। I'll just read down the details here because it बहुत important है। So by 2030, ensure that all learners acquire the knowledge and skills needed to promote sustainable development, including, among others, through education for sustainable development and sustainable lifestyles, human rights, gender equality, promotion to a culture of peace and non-violence, global citizenship, and appreciation of cultural diversity and cultures, contribution to sustainable development। ਇਹ ਹਰ ਸਕੂਲ ਦੇ ਵਿੱਚ ਇੰਪਲੀਮੈਂਟ ਹੋਣਾ ਚਾਹੀਦਾ ਹੈਗਾ। तो जदे होगा जब सानू पता चल जाएगा कि sustainable development goal ਹੁੰਦੇ ਕੀ ਨੇ। So yes, now 4.8 we can go for। So moving on to 4.8, the 8th target as such, it is expand higher education scholarships for developing countries. Education should not be, limited to the pre-primary, primary, middle or the secondary classes, but higher education te bhi tawajjo deni chahiye। jehde bachche nahi padh sakde, scholarships honiya chahiye for children from developing country। India is a developing country, America is a developed country, so kuch incentives hone chahiye ne, even for small islands, for African countries। For all this we should have, I need to excuse me for a second। So ਸਾਰਿਆਂ ਵਾਸਤੇ we have to keep it in mind that there should be some incentive ਕਿ ਬੱਚਾ ਤੇ college going adults ਸਾਰਿਆਂ ਵਾਸਤੇ ਕੁਝ incentives ਹੋਣ ਔਰ ਸਾਰੇ ਬੱਚੇ ਅੱਗੇ lifelong learning, that was one of the goals। ਹਾਂਜੀ। See, ਆਪਾਂ ਨਾ 4.1 2 3 4 7 ਤੱਕ ਗਏ, ਉਹਦੇ ਬਾਅਦ 4A 4B 4C ਆ ਗਿਆ। ਇਦਾਂ ਵੀ ਹੋ ਜਾਂਦੇ ਨੇ ਟਾਰਗੇਟਸ, ਹੈ ਨਾ। increase the supply of qualified teachers in developing countries। so ਜਿੱਥੇ ਟੀਚਰਸ ਨਹੀਂ ਹੈਗੇ ਕੁਆਲੀਫਾਈਡ, ਉੱਥੇ ਕੁਆਲੀਫਾਈਡ ਟੀਚਰਸ ਸਪਲਾਈ ਕਰੀਏ। in the sense ਇਹ ਰਿਸਪੌਂਸਿਬਿਲਿਟੀ ਕੰਟਰੀ ਦੀ ਹੈਗੀ। ਜੇ ਆਪਣੇ ਇੰਡੀਆ ਦੇ ਵਿੱਚ ਨਹੀਂ ਹੋ ਰਹੇ ਕੁਝ ਟੀਚਰਸ, ਕਿਤੇ ਕਿਤੇ ਕਮੀ ਪੇਸ਼ੀ ਹੈ, ਤਾਂ ਉਹ ਜ਼ਿੰਮੇਵਾਰੀ ਆਪਣੇ ਕੰਟਰੀ ਦੀ ਹੈਗੀ। ਤੇ ਆਪਾਂ ਹੀ ਕੰਟਰੀਆਂ, ਮੀਨਸ ਵੀ ਮੇਕ ਅ ਕੰਟਰੀ, ਸੋ ਆਲ ਦ ਮੋਰ ਰੀਜ਼ਨਸ ਕਿ ਸਾਨੂੰ ਇਹ ਜ਼ਿੰਮੇਵਾਰੀ ਸਾਂਭਣੀ ਚਾਹੀਦੀ ਹੈਗੀ। ਹਾਂਜੀ। now I would walk you through my school, a virtual tour of the school, ਕਿ ਤੁਸੀਂ ਦੇਖੋ ਸਾਡੇ ਸਕੂਲ ਦੇ ਵਿੱਚ ਅਸੀਂ ਕਿੱਦਾਂ ਸ਼ੁਰੂ ਕੀਤਾ। ਅਸੀਂ ਵੈਸੇ ਪਹਿਲਾਂ ਜਿਹੜੀ ਸਾਰੀ ਮੀਟਿੰਗ ਸੀ ਸਾਡੀ ਦਸੰਬਰ ਦੇ ਵਿੱਚ ਹੋ ਗਈ ਸੀਗੀ 2015 ਚ, when the memorandum was signed in September 2015। so we had a first meeting with the teachers ਕਿ ਹਾਂ ਜੀ ਪਹਿਲਾਂ millennium goals ਹੁੰਦੇ ਸੀਗੇ, ਹੁਣ SDGs ਹੋ ਗਏ ਨੇ, ਹੁਣ ਆਪਾਂ ਇਹਨਾਂ ਤੇ ਕੰਮ ਕਰਨਾ ਹੈ। So keeping all those in mind, ਹੁਣ ਤੁਸੀਂ ਸਾਡੇ ਸਕੂਲ ਦੇ ਵਿੱਚ ਐਂਟਰ ਕੀਤੇ ਹੋ from the right hand side, if I'm looking at the screen, ਔਰ ਇਹ ਲੈਫਟ ਹੈਂਡ ਸਾਈਡ ਦੇ ਵਿੱਚ ਇੱਕ ਇਹ ਦੀਵਾਰ ਹੈਗੀ ਜਿਹਦੇ ਉੱਤੇ ਅਸੀਂ ਆਹ ਗੋਲਸ ਪੇਂਟ ਕੀਤੇ ਹੋਏ ਨੇ।
और ਇਹ wall ਜਿਹੜੀ SDG wall ਕਹਿੰਦੇ ਆ, this is 25 feet high and this welcomes everybody who comes to the school। ਤਾਂ ਸਾਡੇ ਸ਼ਹਿਰ ਦੇ ਵਿੱਚ ਤਾਂ ਸਾਡੇ ਪਿੰਡ ਦੇ ਵਿੱਚ ਜਿੰਨੇ ਬੱਚੇ ਹੈਗੇ ਨੇ, ਸਾਡਾ ਸਕੂਲ ਜੀ ਪਿੰਡ ਦੇ ਵਿੱਚ ਹੈਗਾ, ਇਟਸ ਅ ਵਿਲੇਜ ਸਕੂਲ, ਔਰ ਇਹਦੇ ਵਿੱਚ 65 ਵਿਲੇजेस ਤੋਂ ਬੱਚੇ ਆਉਂਦੇ ਨੇ, ਉਹਨਾਂ ਦੇ ਮਾਂ-ਬਾਪ ਮਾਪੇ ਜਿਹੜੇ ਕਹਿੰਦੇ ਨੇ ਉਹ ਆਉਂਦੇ ਹੁੰਦੇ ਨੇ ਸਕੂਲ ਦੇ ਵਿੱਚ, ਤੋਂ ਦੇਖਦੇ ਨੇ ਤੇ ਉਹਨਾਂ ਨੂੰ ਤਕਰੀਬਨ ਸਾਰਿਆਂ ਨੂੰ ਪਤਾ ਹੈਗਾ। ਤੇ ਫਗਵਾੜਾ ਇਹਦੇ ਸ਼ਹਿਰ ਦੇ ਵੀ ਕੁਝ ਬੱਚੇ ਆਉਂਦੇ ਨੇ, ਤਾਂ ਉਹ ਵੀ ਦੇਖਦੇ ਨੇ ਕਿ ਅੱਛਾ SDG ਦੀ ਗੱਲ ਕਰਦੇ ਹੁਣ ਸਾਡੇ ਬੱਚਿਆਂ ਨੂੰ, ਸਾਡੇ ਬੱਚਿਆਂ ਦੇ ਮਾਪਿਆਂ ਨੂੰ, ਗ੍ਰੈਂਡ ਪੇਰੈਂਟਸ ਨੂੰ ਵੀ ਪਤਾ ਹੈ, ਕਿਉਂਕਿ ਅਸੀਂ ਕਹਿੰਦੇ ਹਾਂ ਗ੍ਰੈਂਡ ਪੇਰੈਂਟਸ ਡੇ ਟੂ ਸੈਲੀਬ੍ਰੇਟ SDGs। ਤਾਂ ਸਾਡੇ ਇੱਥੇ ਸਾਰਿਆਂ ਨੂੰ ਪਤਾ ਹੈ, ਤੇ ਇਹ ਸਾਡਾ ਫੇਵਰੇਟ ਪਲੇਸ ਹੈ। ਇੱਥੇ ਅਸੀਂ ਬੜੇ ਸਾਰੇ ਕੁਛ ਨਾ ਕੁਝ, ਰਿਪਬਲਿਕ ਡੇ ਵੀ ਮਨਾਉਣਾ ਹੈਗਾ ਤਾਂ ਇੱਥੇ ਮਨਾਉਂਦੇ ਹਾਂ, ਤੇ ਉਹਨੂੰ ਗੋਲ ਨੰਬਰ 16 ਦੇ ਨਾਲ ਜੋੜ ਦਿੰਦੇ ਹਾਂ, ਪੀਸ, ਜਸਟਿਸ ਐਂਡ ਸਟਰੋਂਗ ਇੰਸਟੀਟਿਊਸ਼ਨਸ। ਸੋ ਪੈਟਰੋਟਿਜ਼ਮ ਸਾਰਾ ਕੁਝ ਕਰ ਲਈਦਾ। ਸੋ ਦਿਸ ਇਜ਼ ਦ 25 feet SDG wall near the entrance of the school welcomes one and all। ਇਹ ਜੀ ਤੁਸੀਂ ਹੁਣ ਸਕੂਲ ਦੇ ਅੰਦਰ ਆ ਗਏ ਹੋ, ਸਾਡਾ ਰਿਸੈਪਸ਼ਨ ਏਰੀਆ। ਜੇ ਤੁਸੀਂ ਧਿਆਨ ਨਾਲ ਦੇਖੋ ਤਾਂ ਰਿਸੈਪਸ਼ਨ ਏਰੀਆ ਦੇ ਵਿੱਚ ਸਾਡੀ ਜਿਹੜੀ ਵਾਲ ਹੈਗੀ ਨਾ, ਬੈਕ ਵਾਲ, ਉਹਦੇ ਤੇ 17 ਰੰਗਾਂ ਦਾ ਪੇਂਟ ਹੋਇਆ ਹੋਇਆ, ਹਰ ਗੋਲ ਦਾ ਡਿਫਰੈਂਟ ਕਲਰ ਹੈ। ਸੋ ਵੀ ਹੈਵ ਪੇਂਟਡ ਦ ਰਿਸੈਪਸ਼ਨ ਏਰੀਆ ਵਿਦ 17 ਕਲਰਸ ਆਫ SDGs। ਔਰ ਜੋ ਛੋਟੇ ਛੋਟੇ ਫੋਟੋ ਫਰੇਮਸ ਦੇਖ ਰਹੇ ਹੋ, ਉਹ ਬੱਚਿਆਂ ਦੇ ਕੰਮ ਕੀਤੇ ਹੋਏ ਨੇ, ਜਿਹੜੇ ਅਸੀਂ ਉੱਥੇ ਲਾਏ ਨੇ। ਔਰ ਨਾਰਮਲੀ ਕਦੇ ਵੀ ਕੋਈ ਫੰਕਸ਼ਨ ਹੁੰਦਾ ਹੈ ਤਾਂ ਅਸੀਂ ਫਿਰ ਗਾਣਾ ਗਾਉਂਦੇ ਹੁੰਦੇ ਆ, ਟੁਗੇਦਰ ਵੀ ਕੈਨ ਚੇਂਜ ਦ ਵਰਲਡ, 1 2 3 4 if you are not late। It's a song which we just love and it is we can change the world, or it's all about SDGs। so ek gana si bahut favorite hunda hai। next please। और ਅਸੀਂ ਮਤਲਬ ਅਸੀਂ ਨਾ ਪ੍ਰੈਕਟਿਸ ਪ੍ਰੀਚ ਤੇ ਪ੍ਰਮੋਟ ਕਰਦੇ ਹਾਂ SDGs in a big way। ਜੇ ਤੁਸੀਂ ਇਹਨੂੰ ਧਿਆਨ ਨਾਲ ਦੇਖੋ, ਇਹ ਸਾਡਾ ਸੀਗਾ ਲੋਕਲਾਈਜ਼ਿੰਗ ਦ ਗਲੋਬਲ ਗੋਲਸ, ਕਮਿਊਨਿਟੀ ਆਊਟਰੀਚ। ਸਾਡੇ ਪੇਰੈਂਟਸ ਜਦ ਆਉਂਦੇ ਨੇ ਨਾ, ਅਸੀਂ ਕਦੇ SDG ਡੇ ਵੀ ਮਨਾ ਲੈਂਦੇ ਹਾਂ, ਅਸੀਂ SDGs ਦਾ ਫੈਸਟੀਵਲ, ਕਾਰਨੀਵਲ ਮਨਾਉਂਦੇ ਹਾਂ। ਤੇ ਜੇ ਤੁਸੀਂ ਦੇਖੋ ਤਾਂ ਫਸਟ ਪਿਕਚਰ ਜਿਹੜੀ ਲੈਫਟ 'ਚ ਉੱਪਰ ਹੈ, ਤੇ ਇੱਕ ਰਿੰਗ ਹੈਗਾ, ਉਹ SDG ਦੇ ਕਲਰਸ ਹੈਗਾ, ਦੈਟ ਇਜ਼ ਫੋਟੋ ਸਟੰਟ। ਅਸੀਂ ਇੱਕ ਬੂਥ ਬਣਾ ਲੈਂਦੇ ਹਾਂ, ਉਹ ਤੇ ਬੜੇ ਬੜੇ ਰੰਗ ਬਿਰੰਗੇ ਮਤਲਬ SDG ਦੇ ਕਲਰਸ ਦੇ, ਕੋਈ ਕੈਪ ਹੈ, ਕੋਈ ਕੁਝ ਹੈ, ਤਾਂ ਪੀਪਲ ਲਵ ਟੂ ਗੈਟ ਦ ਪਿਕਚਰਸ। ਤਾਂ ਕਹਿੰਗੇ ਅੱਛਾ ਉਹਦੇ ਨਾਲ SDG ਨਾਲ ਅਸੀਂ ਫੋਟੋ ਖਿਚਾਈ, ਇਟਸ ਸਮਥਿੰਗ ਲਾਈਕ ਦੈਟ। and then involve ਕਰਦੇ ਹਾਂ ਕਿ ਪੇਰੈਂਟਸ ਨੂੰ ਕਹਿੰਦੇ ਆ ਤੁਸੀਂ ਆਓ। so it goes like this। and then again this is a small little assembly which was happening। ਸਾਡਾ ਇੱਕ ਸਪੈਸ਼ਲ ਟਵਿੱਟਰ ਹੈਂਡਲ ਹੈ, ਰਾਈਸ ਆਫ SDGs। we are SDG generation, ਚੌਥੀ ਪੰਜਵੀਂ ਦੇ ਬੱਚੇ ਨੇ, ਔਰ we practice, preach and promote and we love SDGs। they are SDG generation। ਬੱਚੇ ਬੜੇ ਮਾਣ ਤੇ ਫਖਰ ਨਾਲ ਕਹਿੰਦੇ ਆ ਕਿ ਅਸੀਂ SDG generation ਆ, ਅਸੀਂ ਗੋਲ ਕੀਪਰਸ ਹਾਂ। ਹਾਂਜੀ। ਐਂਡ ਦੈਨ ਕੁਝ ਵੀ ਫੰਕਸ਼ਨ ਹੋਵੇ, ਸਾਡਾ SDG ਵਿੱਚੇ ਹੁੰਦਾ ਹੈਗਾ। ਇਹ ਸਾਡਾ SDG ਸਪੋਰਟਸ ਮੀਟ, ਸਪੋਰਟਸ ਸੇ ਜੋ ਹਰ ਕੋਈ ਕਰਦਾ ਹੋਵੇ, ਅਸੀਂ ਵੀ ਉਹੀ ਕੁਝ ਕਰਦੇ ਹਾਂ। ਜੇ ਆਪਾਂ ਦੇਖੀਏ ਤੇ ਥੱਲੇ ਉਹ ਯੋਗਾ ਦਾ ਅਸੀਂ ਪੋਸਚਰਸ ਬਣਾਏ ਸੀਗੇ, ਤਾਂ ਵੀ ਸੇ ਇਟ ਇਜ਼ SDGs ਐਂਡ ਦੈਨ ਚਿਲਡਰਨ ਆਰ ਵੇਅਰਿੰਗ ਅ ਟੀ-ਸ਼ਰਟ ਵਿਦ SDG 3 ਗੁੱਡ ਹੈਲਥ ਐਂਡ ਵੈਲਬੀਇੰਗ ਵਾਲੀ। ਫਿਰ ਕਿਤੇ ਅਸੀਂ ਸਕਿਟ ਵੀ ਕਰਦੇ ਹਾਂ, ਮੀਨਸ ਟਰੈਕ ਬਣਿਆ ਹੈਗਾ, ਉੱਥੇ ਮਾਡਲਿੰਗ ਹੋ ਰਹੀ ਹੈ, ਤਾਂ ਉਹ ਵੀ SDG ਦੇ ਨਾਲ ਹੋ ਰਹੀ ਹੈ। 11ਵੀਂ ਕਲਾਸ ਦੀ ਕੁੜੀਆਂ ਕਹਿੰਦੀਆਂ ਅਸੀਂ ਤਾਂ SDG ਤੇ ਮਾਡਲਿੰਗ ਕਰਨੀ ਹੈ। ਸੋ ਬਿਗ ਬਲਾਸਟ ਆਫ ਐਨ SDG ਸੌਂਗ ਐਂਡ ਦੇ ਮਾਡਲ ਔਨ ਇਟ। ਛੋਟੇ ਬੱਚੇ ਤੁਸੀਂ ਦੇਖਿਆ, ਉਹ SDG 4 ਦੀ ਟੀ-ਸ਼ਰਟ ਪਾਈ ਹੈ, ਐਂਡ ਬੈਕ at the back you can see the SDG framework is there। so everything, it's dancing for the global goals। ਇਹ ਦੇਖੋ, ਇਹ ਅਸੀਂ ਇੱਕ ਪ੍ਰੋਜੈਕਟ ਲਿੱਤਾ ਸੀਗਾ, ਇਹਦੇ ਵਿੱਚ 25 feet long poster being prepared for SDG 13 climate action। ਇਹ ਵਰਾਂਡੇ ਦੇ ਵਿੱਚ ਪੇਂਟ ਲਿਖਿਆ ਗਿਆ, ਫਿਰ ਬੱਚਿਆਂ ਨੇ ਆਪ ਪੇਂਟ ਕੀਤਾ। ਫਿਰ ਇਹ ਸਪੋਰਟਸ ਡੇ ਵਾਲੇ ਦਿਨ ਕਲਾਈਮੇਟ ਐਕਸ਼ਨ ਪ੍ਰੋਜੈਕਟ, ਆਰ ਵਰਲਡ, ਆਰ ਰਿਸਪੌਂਸਿਬਿਲਿਟੀ, ਆਰ ਪਲੈਨਟ। ਤੇ ਉਹ ਤੁਸੀਂ ਟਰੈਕਸ ਦੇਖ ਰਹੇ ਹੋ, ਪਿੱਛੇ ਬੱਚਿਆਂ ਨੇ ਪਰਫਾਰਮ ਕੀਤਾ ਸੀ। ਐਂਡ ਦੈਨ one class was responsible to bring this 25 feet ਲੌਂਗ ਪੋਸਟਰ ਨੂੰ 25 ਬੱਚੇ ਲੈ ਕੇ ਆਏ ਥੇ, ਕਿਉਂਕਿ ਇਹ ਕਾਗਜ਼ ਦਾ ਸੀਗਾ, ਇਹ ਮੁੜ ਖੁੜ ਜਾ ਸਕਦਾ ਸੀਗਾ। ਇਸ ਕਰਕੇ ਦੇ ਵਾਕਡ ਐਂਡ ਦੈਨ ਇਸ ਮੈਜੈਸਟਿਕ ਸੀਨ ਨੂੰ ਅਸੀਂ ਕੈਪਚਰ ਕੀਤਾ। ਔਰ ਸਾਰੇ ਪੇਰੈਂਟਸ ਜਿਹੜੇ ਸਾਹਮਣੇ ਸ਼ਾਮਿਆਨੇ 'ਚ ਬੈਠੇ ਸੀਗੇ, ਉਹ ਖੜੇ ਹੋ ਕੇ ਉਹਨਾਂ ਨੇ ਸਟੈਂਡਿੰਗ ਓਵੇਸ਼ਨ ਦਿੱਤਾ। they were so happy that look, this is the way it ought to be। so as I said, my parents know it। and then even if we have an art fair, so we say splash SDGs, ਸਾਰਾ ਕੁਝ ਅਸੀਂ SDGs ਸੇ ਕਰਦੇ ਹਾਂ। ਤੇ ਇਹ ਅਸੀਂ SDG ਫੁੱਟਪ੍ਰਿੰਟ ਟਰੀ ਬਣਾਈ ਸੀਗੀ। ਤੇ ਤੁਸੀਂ ਦੇਖੋ, ਸਾਡੇ ਕਲਾਸ 1 or 2 ਦੇ ਬੱਚੇ ਆਏ, ਫਿਰ ਉਹਨਾਂ ਦੇ ਪੈਰਾਂ ਤੇ ਅਸੀਂ they were made to put the foot in a colored pan or something plate, and then they would put the print। so in a school veranda, ਉਹ veranda ਤੁਸੀਂ ਦੇਖ ਰਹੇ ਹੋ, ਉਹ ਸੀਗਾ ਕਲਾਸ 2 ਵੀ ਲਿਖਿਆ, ਕਿਤੇ ਕਲਾਸ 3 ਵੀ ਲਿਖਿਆ। ਉਸ ਹਿਸਾਬ ਨਾਲ ਕਲਾਸ ਦੇ ਫੁੱਟਪ੍ਰਿੰਟ ਲੱਗੇ, ਤੇ ਬੱਚੇ ਬੜੇ ਐਕਸਾਈਟਿਡਲੀ ਆ ਕੇ ਦੇਖਦੇ ਨੇ, ਮੇਰੇ ਨਾ ਬਲੂ ਵਾਲੇ ਫੁੱਟਪ੍ਰਿੰਟ ਥੇ। so they feel very happy।
ਇਹ ਸਿਰਫ you're adding art into SDGs advocacy. So teachers could not be left behind. तो जब teachers day celebrate करते हैं तो साढ़े SDG catwalk भी होंगे हैं. फिर जब विचकाल दी एक picture देखो तो ओदे विच सारे gentlemen they were modeling. That was the science department with one teacher of physics and all gentlemen were there in my science department. So they did some modeling and they put up a great show. And then we do everything related to SDG. ਅਸੀਂ ਜਦ ਕੰਮ ਕਰਦੇ ਹਾਂ ਤਾਂ ਫਿਰ ਅਸੀਂ ਨਾ ਬਾਕੀ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ ਕਿਉਂਕਿ ਇੱਕ ਇਹ ਵੀ ਸਲੋਗਨ ਹੈਗਾ ਲੀਵ ਨੋ ਵਨ ਬਿਹਾਈਂਡ ਸੋ ਅਸੀਂ ਹੱਬ ਸਕੂਲ ਦੇ ਲੀਡਰ ਸੀਗੇ ਸੋ 6 ਹੱਬ CBSE ਸਕੂਲ ਉਹ ਸਾਡੇ ਹੱਬ ਵਿੱਚ ਆਉਂਦੇ ਨੇ ਤਾਂ ਸਾਰਿਆਂ ਦੇ ਬੱਚਿਆਂ ਨੂੰ SDG ਦੇ ਬਾਰੇ ਦੱਸਣਾ ਸੋ ਵੀ ਸੈਡ ਕਿ ਸਾਰੇ ਸਕੂਲਾਂ ਤੋਂ ਬੱਚੇ ਆਉਣਗੇ ਫਿਰ ਅਸੀਂ ਮੋਨੋਕ੍ਰੋਮੈਟਿਕ 61 ਫੀਟ ਲੌਂਗ SDG ਪੋਸਟਰ ਬਣਾਇਆ ਤੇ ਔਰ ਉਹਦੇ ਵਿੱਚ ਵੰਡਤਾ ਕਿ ਤੁਸੀਂ SDG 1 ਕਰੋਗੇ 2 ਕਰੋਗੇ ਤੁਸੀਂ ਗ੍ਰੀਨ ਕਲਰ ਦੇ ਸਾਰੇ ਸ਼ੇਡ ਲੈਣੇ ਤੁਸੀਂ orange ਦੇ ਲੈਣੇ ਨੇ ਉਹ ਬਣਾ ਕੇ ਫਿਰ ਬੱਚਿਆਂ ਨੇ ਉਹਨੂੰ ਕਲਰ ਕੀਤਾ ਤੇ ਜੇ ਫਿਰ ਅਸੀਂ ਵੀ ਵਾਕਿੰਗ ਇਨ ਦੈਟ ਬਿਗ ਹਾਲ ਆਫ ਆਸ ਐਂਡ ਦ ਪ੍ਰਿੰਸੀਪਲਸ ਵਰ ਇਨਵਾਈਟਡ ਆਫ ਡਿਫਰੈਂਟ ਸਕੂਲਸ ਔਰ ਫਿਰ ਉਹ ਦੇਖੋ ਬੱਚੇ ਲੈ ਕੇ ਖੜੇ ਨੇ ਇਹ ਸਾਰੇ SDGs ਨੂੰ ਲੈ ਕੇ ਖੜੇ ਨੇ ਇੱਕ ਜੋਸ਼ ਹੀ ਪੈਦਾ ਕਰਨਾ ਹੁੰਦਾ ਫਿਰ ਬੱਚੇ ਤੁਰ ਪੈਂਦੇ ਨੇ ਜੇ ਕੋਈ ਬੱਚਾ ਕੁਝ ਨਹੀਂ ਕਰ ਰਿਹਾ ਉਹ ਸਾਡੀ ਕਮੀ ਪੇਸ਼ੀ ਹੈ we have not risen up to the occasion and we take it for granted how can the child do it ਬੱਚਾ ਤਾਂ ਸਾਤੋਂ ਕਿਤੇ ਅੱਗੇ ਕੰਮ ਕਰ ਸਕਦਾ ਹੈਗਾ ਤਾਂ ਆ ਹੁਣ ਅਸੀਂ ਸਾਡੇ ਸਕੂਲ ਦੇ ਵਿੱਚ ਨਾ ਇੱਕ ਅਸੀਂ ਪੋਲ ਲਾਇਆ ਹੈਗਾ this is a peace poll with the message may peace prevail on earth ਇਹ SDG 16 ਦੇ ਤਹਿਤ ਅਸੀਂ ਕੰਮ ਕੀਤਾ this is the 32 feet tall pole peace pole which is there ਔਰ ਇਹ ਵੀ ਸਾਡੇ 8 ਦੇ ਜਿਹੜੇ 11th ਕਲਾਸ 12th ਕਲਾਸ ਦੇ ਬੱਚੇ ਨੇ ਉਹਨਾਂ ਨੇ ਇਹ ਬਿਜਲੀ ਦਾ ਖੰਭਾ ਸੀ ਜੀ ਸੜਕ ਤੇ ਟੁੱਟਿਆ ਪਿਆ ਸੀਗਾ ਫਿਰ ਅਸੀਂ SDO ਨੂੰ ਕਿਹਾ ਕਿ ਪਲੀਜ਼ ਸਾਨੂੰ ਇਹ ਚੁੱਕ ਲੈਣ ਦਿਓ ਪਲੀਜ਼ ਸਾਨੂੰ ਲੈ ਲੈਣ ਦਿਓ ਉਹ ਕਹਿੰਦੇ ਮੈਡਮ ਤੁਸੀਂ ਲੈ ਤਾਂ ਜਾਓਗੇ ਨੂੰ ਲਾਉਂਗੇ ਕਿੱਦਾਂ ਇਹ ਤਾਂ ਕ੍ਰੇਨ ਦੇ ਨਾਲ ਲਾਉਣਾ ਹੈ ਪਰ ਜਿੰਨਾ ਜੋ ਸਾਡੇ ਬੱਚਿਆਂ 'ਚ ਹੈ ਉਨਾ ਹੀ ਸਾਡੇ ਸੇਵਾਦਾਰਾਂ ਵਿੱਚ ਹੈ ਉਹ ਕਹਿੰਦੇ ਮੈਡਮ ਫਿਕਰ ਨਹੀਂ ਕਰੋ ਟੈਂਪੂ 'ਚ ਪਾ ਕੇ ਲੈ ਜਾਵਾਂਗੇ they brought it and they put it in the courtyard it's very very heavy it has got some iron bars in it and cement all around it so it cannot be picked up so easily but then the children they all painted it let peace prevail and then ਇਹ ਅਸੀਂ central courtyard ਦੇ ਵਿੱਚ ਲਾਇਆ ਹੋਇਆ ਹੈਗਾ and then next ਅਸੀਂ ਕੀ ਕੀਤਾ SDG student ambassadors ਬਣਾਏ ਨੇ तो ये मैं सिर्फ एक तरीका दस रही हाँ कि किमें असी एक SDG माहौल तैयार कर सकते हैं अपने स्कूल दे विच और फिर एक बार शुरू हो गया तो हर बच्चा उसे नजरिए दे नाल हर चीज नूं देखदा हैगा से ये फिर असी SDG स्टूडेंट एंबेसडर्स बनाए उन्होंने बैजेस लाए फिर ਉਹਦੇ ਬਾਅਦ ਟੀਚਰਸ ਕਹਿੰਦੇ ਵੀ ਅਸੀਂ ਕਿਉਂ ਰਹਿ ਜਾਈਏ ਸਾਨੂੰ ਵੀ ਐਂਬੈਸਡਰ ਬਣਾਓ ਫਿਰ ਇਹ ਟੀਚਰਸ ਦੇ ਵੀ ਬੈजेस ਲੱਗੇ ਉਹ ਥੱਲੇ ਸਾਰੇ ਸਾਡੇ ਟੀਚਰਸ ਖੜੇ ਹੋਏ ਨੇ ਉਹਨਾਂ ਦੇ ਅਸੀਂ ਬੈजेस ਲਾਏ ਐਂਡ ਦੈਨ ਦੇ ਬਿਕਮ ਦ ਐਂਬੈਸਡਰਸ ਔਰ ਇਹ ਪਿਕਚਰ ਜੋ ਪੀਸ ਪੋਲ ਹੈ ਉਹਦੇ ਆਸ-ਪਾਸ ਅਸੀਂ ਗੋਲ ਚੱਕਰ ਕਰਕੇ ਪੂਰੇ ਡਿਜ਼ਾਈਨ ਦੇ ਨਾਲ ਸਾਰੀਆਂ ਫੋਟੋਆਂ ਖਿਚਵਾਈਆਂ ਵੀ ਜਸਟ ਇੰਜੋਏ ਦ ਡੇ And then the moment you come to know that something is happening around, is ਸਾਡੇ ਸਕੂਲ ਦੇ ਲਾਗੇ ਜੀ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਹੈ ਉੱਥੇ ਇੱਕ ਬਿਊਟੀ ਪੇਜੈਂਟ ਚੱਲ ਰਿਹਾ ਸੀਗਾ ਅਸੀਂ ਮਿੰਟੋ ਮਿੰਟੀ ਉਹਨਾਂ ਨੂੰ ਇਨਵਾਈਟ ਕੀਤਾ ਕਿ ਵੀ ਸਾਡੇ ਸਕੂਲ ਚ ਆਓ ਤੇ ਬੂਟੇ ਲਾਓ so we had 20 international Miss Multinational contestants and they planted saplings in the school and we worked for SDG 15 life on land and that was such a big publicity for the school and these ladies were so happy because ਅਸੀਂ ਉਹਨਾਂ ਵਾਸਤੇ ਹਰ ਮੋੜ ਥੋੜੀ ਦੇਰ ਬਾਅਦ ਇੱਕ ਫੰਕਸ਼ਨ ਥੋੜੀ ਦੇਰ ਬਾਅਦ ਇੱਕ ਕਲਾਸ ਕੁਝ ਪੁਟ ਅਪ ਕਰ ਰਹੀ ਹੈ and it was all about SDGs and they just loved it in between we have Mr. Mika he's from Finland and he was there in our school on that day and you can see all these ladies around फिर ਅਸੀਂ ਇਹ ਮੈਂ ਕੁਝ ਐਕਟੀਵਿਟੀਜ਼ ਦੀ ਪਿਕਚਰਸ ਲੈ ਕੇ ਪੁਟ ਅਪ ਕੀਤੀ ਹੈਗੀ we planted 1000 aljuna sampling planted and this was promoting SDG 13 एक forest land था जिथे the trees खत्म हो गए थे तो फिर ਅਸੀਂ ਉਹਨੂੰ ਰਿਸਟੋਰ ਕੀਤਾ ਤੇ ਜਿਹੜਾ ਫਗਵਾੜਾ এনवायरमेंट ਕਲੱਬ था ਉਹਦੇ ਨਾਲ ਤੇ ਫੋਰੈਸਟ ਡਿਪਾਰਟਮੈਂਟ ਦੇ ਨਾਲ we collaborated and the lady in pink down is the SDM and we invited her and we planted so many trees and they are and God willing it rained after a few days ਉਹ ਬਹੁਤ ਸੋਹਣੇ ਉੱਗੇ ਹੋਏ ਨੇ ਪੌਦੇ I wish I had picked up a picture from there. This is the SDG carnival we have. It's a whole school approach. Any hunda ki चार बच्चा ने कुछ करता पूरे classes पूरे sections कर देने जो first picture है that is about goal number 17 peace justice and 16 peace justice and strong institution फिर उसके बाद clean water and sanitation is there that white drop of water which we are showing it and then in between 13 climate action and so on so we pick up
all the goals for one class, one goal, and they sing and dance on that particular goal, or ਇਸ ਤਰੀਕੇ ਨਾਲ ਅਸੀਂ ਕਾਰਨੀਵਲ ਮਨਾਉਂਦੇ ਹਾਂ। ਔਰ ਇਹ ਜੀ SDG ਫੇਅਰ ਹੈ, ਜਦ ਸਾਡੀ ਹਰ ਕਲਾਸਰੂਮ ਨੂੰ ਅਸੀਂ ਕਨਵਰਟ ਕਰ ਦਿੰਦੇ, ਇਹਨੂੰ ਅਸੀਂ ਲਰਨਿੰਗ ਮਾਰਕੀਟ ਪਲੇਸ ਵੀ ਕਹਿੰਦੇ ਆ। ਆ ਤੁਸੀਂ ਜਿਹੜੇ ਦੇਖ ਰਹੇ ਹੋ ਇਹ ਕਲਾਸਿਸ ਹੈਗੇ ਨੇ, ਔਰ ਇੱਕ ਅੱਧੀ ਲੈਬ ਹੈਗੀ। ਸਾਡੇ ਹਰ ਕਲਾਸ ਦੇ ਵਿੱਚ ਅੱਜ ਵੀ ਇਸੇ ਤਰੀਕੇ ਨਾਲ ਡੈਕੋਰੇਸ਼ਨ ਕੀਤਾ ਹੋਇਆ, ਔਰ ਇਹ ਬੱਚਿਆਂ ਨੇ ਕੀਤਾ ਹੈ, ਕਿਉਂਕਿ ਉਹ ਆਪ ਕਰਦੇ ਨੇ। ਦੇ ਅਰੇਂਜ ਫॉर all the material and the colors and do it themselves. They keep protecting it also. Nothing falls down in a class. Nobody dirties it, nobody pulls it down, and they're always as colorful as they are, as you can see it. So it's always like this. And then जब ਇਹ अपना कोविड आ गया तो फिर इन स्कूल एक्टिविटीज़ ਤਾਂ ਨਹੀਂ ਹੋਈਆਂ, ਕਿਉਂਕਿ ਇੱਕ ਤਾਂ ਅਸੀਂ ਮਾਈਕਰੋਸਾਫਟ ਸ਼ੋਕੇਸ ਸਕੂਲ ਹਾਂ, ਤਾਂ ਸਾਡੇ ਵਾਸਤੇ ਸਿੰਕਰੋਨਸ ਲਰਨਿੰਗ ਜਿਹੜੀ ਹੈ ਅਸੀਂ ਆਪਣੇ ਆਪਣੇ ਘਰਾਂ ਤੋਂ ਕੀਤੀ। ਦੈਨ ਵੀ ਸਟਾਰਟਡ ਸਮ ਆਨਲਾਈਨ ਪ੍ਰੋਜੈਕਟਸ, ਔਰ ਇਹ ਅਸੀਂ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਜਿਹਨੂੰ ਰਾਈਸ ਆਫ SDGs ਅਸੀਂ ਕਿਹਾ। ਅਸੀਂ ਸੋਚਿਆ ਜਿਹੜੀ ਐਡਵੋਕੇਸੀ ਹੈ ਅਸੀਂ ਲੋਕਲ ਲੈਵਲ ਤੇ ਆਪਣੇ ਸਕੂਲ 'ਚ ਕਰ ਲਈ ਹੈ, ਫਿਰ ਆਪਣੇ ਲਾਗੇ ਦੇ ਸਕੂਲਾਂ 'ਚ ਕਰ ਲਈ ਹੈ, ਫਿਰ ਆਪਣੇ ਉੱਥੇ ਆਊਟਰੀਚ ਪ੍ਰੋਗਰਾਮ ਵਿੱਚ ਕਰ ਲਈ। ਹਾਊ ਅਬਾਊਟ ਇੰਟਰਨੈਸ਼ਨਲ? ਸੋ ਫਿਰ ਇਹ ਇੰਟਰਨੈਸ਼ਨਲ ਕੋਲੈਬੋਰੇਟਿਵ ਪ੍ਰੋਜੈਕਟ ਅਸੀਂ ਸ਼ੁਰੂ ਕੀਤਾ। ਔਰ ਇਹ ਪਿਕਚਰ ਹਾਂ ਨੈਕਸਟ, ਐਂਡ ਦੈਨ ਯੂ ਨੋ ਇਸ ਪ੍ਰੋਜੈਕਟ ਦੇ ਵਿੱਚ ਇਹ ਐਡਵੋਕੇਸੀ ਤਾਂ ਹਰ ਜਨਵਰੀ ਦੇ ਵਿੱਚ ਅਸੀਂ 2 ਗੋਲਸ ਨੂੰ ਲਿੱਤਾ। ਹਰ ਮਹੀਨੇ ਅਸੀਂ 2nd ਔਰ 4th ਫਰਾਈਡੇ ਨੂੰ ਅਸੀਂ ਕੋਈ ਨਾ ਕੋਈ ਮਤਲਬ ਇੱਕ ਗੋਲ ਲੈਂਦੇ ਸੀ। ਸੋ 1, 2 on January and 3 and 4 in February and so on. ਇਸ ਪ੍ਰੋਜੈਕਟ ਦੇ ਵਿੱਚ 1064 educators from 61 countries collaborated. ਤਕਰੀਬਨ 10,000 ਬੱਚੇ ਦੇ ਵਿੱਚ ਪਾਰਟਿਸਿਪੇਟ ਕੀਤੇ ਡਿਫਰੈਂਟ ਕੰਟਰੀਜ਼। ਅਸੀਂ ਫਿਰ ਨਿਊਜ਼ਲੈਟਰ ਪਬਲਿਸ਼ ਕੀਤੇ, ਕਿਉਂਕਿ ਅਸੀਂ ਹਰ ਗੋਲ ਜਦ ਅਸੀਂ ਡਿਸਕਸ ਕਰਦੇ ਹੁੰਦੇ ਸੀਗੇ ਤਾਂ ਉਹਦੇ ਐਕਟੀਵਿਟੀਜ਼ ਦਿੰਦੇ ਸੀ ਕਿ ਬੱਚਿਆਂ ਨੂੰ ਸਮਝ ਆ ਜਾਏ। ਤਾਂ ਪ੍ਰਿਪੇਅਰ ਸੀਨ ਔਰ ਗਿਵ ਫਲਿਪ ਗ੍ਰਿਡ ਤੇ ਆਪਣੀ ਵੌਇਸ ਰਿਕਾਰਡ ਕਰਦੇ ਸੀਗੇ ਔਰ ਵੀਡੀਓਜ਼ ਬਣਾਉਂਦੇ ਸੀ, ਐਂਡ all that was put in the newsletters. There were links so that, and this is a plethora of activities which we have done. ਔਰ ਫਿਰ ਅਸੀਂ virtual art galleries ਵੀ ਬਣਾਉਂਦੇ ਸੀਗੇ ਤਾਂ ਬੱਚੇ could see it. And then the next project which we started, which is we started on 1st of December, Rise Up for E-Waste International Project. This is a student-led research project, और इस project ਦੇ ਵਿੱਚ ਅਸੀਂ ਸਾਡਾ ਮੁੱਦਾ ਸੀਗਾ ਕਿ E-Waste ਬਹੁਤ generate ਹੋ ਗਿਆ ਹੈ online classes ਦੇ ਕਰਕੇ, ਔਰ ਕਿਉਂਕਿ ਮੇਰਾ ਡਿਵਾਈਸ ਨਹੀਂ ਚੱਲ ਰਿਹਾ, ਮੈਨੂੰ ਅਪਡੇਟਡ ਚਾਹੀਦਾ, ਮੈਂ ਨਵਾਂ ਖਰੀਦ ਲਿਆ, ਉਹ we just throw it away, be laptop devices, anything. So we have piles and piles of e-waste. Either they are lying in our own houses, somehow we have not donated them, or we have not disposed them. So the hazards of e-waste, how it should be scientifically done, how it is done presently, what are the metals involved, all those things were discussed. And then we have done it in December and January, and now it is the e-waste collection drive which is going on in all these schools. ਔਰ ਇਸ ਪ੍ਰੋਜੈਕਟ ਦੇ ਵਿੱਚ ਸਾਡੇ ਪਾਰਟਨਰਸ ਜਿਹੜੇ ਸੀਗੇ ਉਹ SDG ਚੌਪਾਲ ਸੀਗੇ, ਔਰ ਇਹ ਕਰੋ ਸੰਭਵ, ਥ੍ਰੈਸ਼ਨ, 3R ਜ਼ੀਰੋ ਵੇਸਟ, ਹੁਲਾਡੈਕ, ਇਹ ਸਾਰੇ ਦੇ ਚਾਰੋਂ ਕੰਪਨੀਆਂ ਸਾਡੇ ਈ-ਵੇਸਟ ਕਲੈਕਟ ਕਰਨਗੀਆਂ ਫਰਮ ਸਕੂਲਸ from India and abroad, because they have the existence outside the country also. Or e-waste jehda collect kita jayega ਉਹ properly recycle ho. That is why we partnered these countries. ਇਹਨਾਂ ਨੇ ਸਾਨੂੰ virtual tour ਵੀ ਸਾਡੇ ਬੱਚਿਆਂ ਨੂੰ ਦਿਖਾਇਆ, ਜਿੰਨੇ ਵੀ ਬੱਚਿਆਂ ਨੇ participate ਕੀਤਾ। They came and gave the queries also. ਸਾਰਾ ਕੁਝ ਇਸ ਤਰੀਕੇ ਨਾਲ ਅਸੀਂ ਕੀਤਾ ਸੀਗਾ। ਔਰ ਸਾਡਾ media partner Smart Sustain ਹੈ, and of course we started this project, Kamla Nehru Public School. These were the 8 goals which we focused on. Our main focus was on SDG 3 ਕਿ ਜਦ ਬੱਚੇ ਉਹਨੂੰ ਜਲਾਉਂਦੇ ਨੇ, ਚਾਈਲਡ ਲੇਬਰ ਬਹੁਤ ਜ਼ਿਆਦਾ ਹੈਗਾ, ਜਾਂ ਬੜੇ ਵੀ ਜਿਹੜੇ ਹੈਗੇ ਨੇ ਉਹ ਦੇ ਸਾਇੰਟੀਫਿਕਲੀ ਨਹੀਂ ਫੋਲੋ ਕਰਦੇ, ਸੋ the eyes are watering and the lungs are affected, the organs are affected. So and even e-waste ਦੇ ਨਾਲ ਵਾਟਰ ਵੀ ਇਫੈਕਟ ਹੁੰਦਾ ਹੈ, ਜੋ ਲਾਈਫ ਬਿਲੋ ਵਾਟਰ ਵੀ ਇਫੈਕਟ ਹੋ ਜਾਂਦਾ ਹੈ। ਡੀਸੈਂਟ ਵਰਕ ਨਹੀਂ ਹੈ ਇਹਦੇ ਵਿੱਚ, ਆਪਾਂ ਕਿੱਦਾਂ ਇਹਨੂੰ ਸਹੀ ਕਰ ਲਈਏ, ਕਲਾਈਮੇਟ ਤੇ ਵੀ ਫਰਕ ਪੈਂਦਾ ਕਿਉਂਕਿ ਸੋਇਲ ਇਰੋਸ਼ਨ ਵੀ ਹੋ ਰਿਹਾ। ਤਾਂ all these goals are connected, and so we are working on this. When we worked on this e-waste, we focused on all these goals also. And then again,
In this project, जो 2 ਮਹੀਨੇ ਦਾ ਹੀ ਸੀਗਾ, ਉਹਦੇ ਵਿੱਚ 337 educators collaborating from 37 countries, or action for EVS advocacy, disposal and management was the mudda, and it's still in progress because we just finished up, had a grand closure on 30th of January, but our EVS collection drive is on. Yes. ਪ੍ਰੋਜੈਕਟ ਕੰਮ ਤੋਂ ਪਹਿਲਾਂ ਅਸੀਂ ਸਰਵੇ ਵੀ ਕੀਤਾ ਸੀਗਾ ਕਿ ਬੱਚਿਆਂ ਨੂੰ ਕਿੰਨਾ ਪਤਾ ਹੈ, ਹੈਵ ਦੇ ਵਿਜ਼ਿਟਡ ਰੀਸਾਈਕਲ ਪਲਾਂਟ। ਅਸੀਂ ਸਰਵੇ ਦੇ ਵਿੱਚ ਤਕਰੀਬਨ 3000 ਬੱਚੇ ਇਨਵੋਲਵ ਹੋਏ ਸੀਗੇ 19 ਕੰਟਰੀਆਂ ਤੋਂ ਸੀ ਜਿਨ੍ਹਾਂ ਨੇ ਸਰਵੇ ਲਿੱਤਾ। ਫਿਰ ਰਾਈਸ ਆਫ ਕਲੈਕਸ਼ਨ ਕੈਂਪੇਨ EVS ਕਲੈਕਸ਼ਨ ਡਰਾਈਵ ਫਰਮ 1 December till 31 January थी, क्योंकि कोविड फिर ਵੱਧ ਗਿਆ ਸੀ। ਵੀ ਹੈਵ ਐਕਸਟੈਂਡਡ ਇਟ ਔਰ recognize कर लिया सेंटर्स ਨੂੰ और 10 हाईएस्ट EVS कंट्रीब्यूटर्स ਨੂੰ स्पेशल रिकॉग्निशन होगा। एक सपना है कि ਅਸੀਂ गिनीज बुक ऑफ वर्ल्ड रिकॉर्ड्स आइए for EVS collection. You know, God would be there and help us out, and I'm sure people who are listening can help us in the EVS collection drive also. Yes. So sustainable development goals monitoring and advocacy journey continues. Thank you so much for being such patient listeners. I'm open to questions and queries if you have any. Ma'am, this is amazing. ਮੈਨੂੰ ਨਾ ਸੁਣ ਕੇ ਇੰਨੇ ਜ਼ਿਆਦਾ I am feeling those things in my nerves right now. ਮੈਨੂੰ ਏਦਾਂ ਦਾ ਲੱਗਦਾ ਜਿਵੇਂ ਮੈਂ ਤੁਹਾਡੇ ਸਕੂਲ ਵਿੱਚ ਕਿਉਂ ਨਹੀਂ ਹੈਗੀ ਜਾਂ ਮੈਂ ਫਗਵਾੜੇ ਕਿਉਂ ਨਹੀਂ ਹੈਗੀ ਤੇ ਤੁਸੀਂ ਮੇਰੇ ਨਾਲ ਕਿਉਂ ਨਹੀਂ ਹੈਗੇ, ਕਿਉਂਕਿ ਇੱਥੇ ਆਪਾਂ ਟਰਾਈ ਤਾਂ ਬੜਾ ਕੀਤਾ ਹੈ ਪਰ ਡਿਊ ਟੂ ਸਮ ਰੀਜ਼ਨਸ ਨਹੀਂ ਬਹੁਤ ਜ਼ਿਆਦਾ ਆਪਾਂ ਕਰ ਪਾਏ। ਪਰ ਜਿੱਦਾਂ ਦਾ ਤੁਸੀਂ ਪ੍ਰੈਜੈਂਟੇਸ਼ਨ ਦਿੱਤੀ ਹੈ ਨਾ, ਉਹਨੂੰ ਦੇਖ ਕੇ ਇੰਨੀ ਇੰਸਪੀਰੇਸ਼ਨ ਹੈ ਮੈਮ ਕਿ ਮੈਂ ਆਪਣੇ ਨਵੇਂ ਸੈਸ਼ਨ ਤੋਂ ਡੈਫੀਨੇਟਲੀ ਇੰਟਰੋਡਿਊਸ ਕਰਨਾ ਹੀ ਕਰਨਾ ਹੈ ਆਪਣੇ ਸਕੂਲ ਵਿੱਚ। ਤੇ I will definitely seek your help in doing that, and I'm looking forward to connecting with you. Looking forward. So open arms welcome. And we are open to questions, please. If there are any, please. ਰਜੀਤ ਮੈਮ ਤੁਹਾਨੂੰ ਥੋੜਾ ਉੱਚਾ ਬੋਲਣਾ ਪੈਣਾ। ਸਤਿ ਸ਼੍ਰੀ ਅਕਾਲ ਰਣਜੀਤ ਮੈਮ। ਸਤਿ ਸ਼੍ਰੀ ਅਕਾਲ ਮੈਮ, ਹਾਊ ਆਰ ਯੂ? Oh, fighting fit. ਬਹੁਤ ਹੀ ਅੱਛਾ ਲੱਗਿਆ ਔਰ ਮਨ ਬੜਾ ਖੁਸ਼ ਹੋਇਆ ਚੀਜ਼ ਦੇਖ ਕੇ ਕਿ ਸਾਨੂੰ ਆਪਣਾ ਬਚਪਨ ਯਾਦ ਆ ਗਿਆ ਪਰਮਜੀਤ ਮੈਮ, ਕਿ ਵਾਕਈ ਅਸੀਂ ਆਪਣੇ ਟਾਈਮ ਦੇ ਵਿੱਚ ਅਸੀਂ ਇੰਜੋਏ ਕੀਤਾ ਸੀ ਇੱਕ ਚਾਈਲਡਹੁੱਡ, ਅੱਜ ਉਸ ਚੀਜ਼ ਦੀ ਦੁਬਾਰਾ ਲੋੜ ਹੈ। ਔਰ ਉਹ ਇਸ ਦੇ ਵਿੱਚ ਅਸੀਂ ਦੇਖ ਰਹੇ ਹਾਂ ਜਿਸ ਤਰੀਕੇ ਨਾਲ ਤੁਸੀਂ ਐਫਰਟਸ ਕੀਤੇ ਔਰ ਜਿਸ ਤਰ੍ਹਾਂ ਦੇ ਨਾਲ ਬੱਚਿਆਂ ਦੇ ਨਾਲ ਤੁਸੀਂ ਪੂਰੀ ਮਿਹਨਤ ਕਰ ਰਹੇ ਹੋ, ਬਹੁਤ ਆਨੰਦ ਆਇਆ ਦੇਖ ਕੇ। ਔਰ ਕੋਸ਼ਿਸ਼ ਇਹ ਕਰਾਂਗੇ ਕਿ ਅਸੀਂ ਵੀ ਇਸ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਜੁੜੀਏ ਔਰ ਬੱਚਿਆਂ ਦਾ ਅੱਗੇ ਭਵਿੱਖ ਚੰਗਾ ਕਰੀਏ। ਠੀਕ ਹੈ, ਥੈਂਕ ਯੂ। ਮੈਮ ਮੈਨੂੰ ਇੰਨਾ ਸੋਹਣਾ ਲੱਗਾ ਤੁਸੀਂ ਕਿੱਦਾਂ ਪੰਜਾਬੀ ਵਿੱਚ ਬੋਲੇ, ਐਂਡ ਇਟ ਇਜ਼ ਸੋ ਵੰਡਰਫੁਲ। ਤੁਸੀਂ ਇੰਨਾ ਜ਼ਿਆਦਾ ਮੈਨੂੰ ਇੰਸਪਾਇਰ ਕੀਤਾ ਹੈ ਬਾਈ ਮੇਕਿੰਗ ਮੀ ਪਾਰਟਿਸਿਪੇਟ ਇਨ SDGs, ਯੂਰ ਗਲੋਬਲ ਇੰਟਰਨੈਸ਼ਨਲ ਜੋ ਤੁਹਾਡਾ ਪ੍ਰੋਜੈਕਟ ਹੈ। ਐਂਡ ਇਵਨ ਮਾਈ ਹੋਮ ਸਟੂਡੈਂਟਸ ਦੇ ਆਲਵੇਸ ਕੀਪ ਟਾਕਿੰਗ ਅਬਾਊਟ SDGs, ਔਰ ਅਸੀਂ ਵੀ ਹਰ 15 ਦਿਨ ਅਸੈਂਬਲੀ ਕਰਦੇ ਹਾਂ SDG ਤੇ ਸਾਰੇ ਬੱਚੇ ਪਾਰਟਿਸਿਪੇਟ ਕਰਦੇ ਉਹਦੇ ਵਿੱਚ। ਐਂਡ ਹੈਲੋ, ਬਹੁਤ ਵਧੀਆ, ਥੈਂਕ ਯੂ ਮੈਮ, ਬਹੁਤ ਅੱਛਾ। ਮੀਨਾਕਸ਼ੀ ਸਾਡੇ ਨਾਲ ਇਹ ਰਾਈਸ ਆਫ SD ਚ ਜੁੜੇ ਹੋਏ ਸੀਗੇ ਉਸ ਪ੍ਰੋਜੈਕਟ ਵਿੱਚ, ਐਂਡ ਉਹਦੇ ਵਿੱਚ ਆਪਣੇ ਸਕੂਲ ਦੇ ਬਾਰੇ ਵੀ ਸ਼ੇਅਰ ਕਰਨਾ ਹੁੰਦਾ ਹੈ। Meenakshi had shared it. She was one of the speakers in one of the sessions. Thank you, Meenakshi. Laura, why don't you speak? Laura, why don't you share your experience? You were in both the project. Could you repeat that, please? See, you were in Rise Up for SDGs also, and you were in Rise Up for e-waste also. Would you like to share something, please? Yes, and for us it was a great experience because many of the students hadn't known what the SDGs were before, and
also some educators. And it was a great journey. We began with little projects, drawings, poems, and we continued. And the activities just grew and grew because they wanted to get involved more and more, understood how important it is to meet all the SDGs. And for Rise Up for E-Waste, for example, they had a short school play. They came up with ideas how to use e-waste in their art, and it was all also inspiring for them. They realized how important it is to do every single action has a meaning, and they understood that leave no one behind also means that it has the meaning of draw everyone in, involve everyone, no matter how little they knew, no matter what their abilities were. They could get involved, they could do something to help the project and to help the planet. So this is why, Paramjeet ma'am, I want to thank you for letting us being part of this project. It's meant a lot for students and for the educators and for our school. Ma'am, ਤੁਸੀਂ mute ਤੇ ਹੋ? Laura's student, they wrote such a lovely song, and then they went to a studio to record it, and that song is too good. We are going to promote it in a big way. And Laura has been very, very active, or she leads from the front. She had a 3-year child talking about CD and the pre-primary children, and then of course her grown-up, 16 years, 17 years, all of them were involved. And yes, even my daughter, I involved even her. She became a little star. Because yes, this is what I believe, that this is what SDGs are all about: involving everyone and allowing as many people as possible to do their part. Yes. Absolutely, Laura. And spreading awareness, of course. Laura. Thank you. Thank you, Paramjeet ma'am, for all your supervision here. We have gathered a lot of new information and new ideas we can incorporate during our new session as well. Can I just ask you, Paramjeet ma'am, when any such situation, like when any such project is that you launch any such project, how can the other educators collaborate with you across India as well? Ma'am, mute. I'm sure when we next do some project, I'll connect with Dr. Naljit Kaur and I'll let her know, and she in turn can let everybody know. Absolutely. Otherwise, you just follow me on the Facebook. The way Naljit said, I am into Twitter, LinkedIn, Facebook, everywhere, and it's whatever happens in a project, we keep posting over there. So you'll come to know, and then I put it up with the next project which you want to start. Or SDG journey jehdi hagi hai rukdi thodi na hai. It started now. Absolutely, ma'am. Yes, ma'am is omnipresent. Omnipresent. No, please. Any social handle you pick. No. And she's doing an amazing job, ma'am. ਤੁਸੀਂ ਮੈਨੂੰ ਬਹੁਤ inspire ਕਰਦੇ ਹੋ, really. ਤੁਸੀਂ ਮੈਨੂੰ ਬਹੁਤ inspire ਕੀਤਾ. ਮੈਂ ਤਾਂ ਹੀ ਤੁਹਾਡੇ ਨਾਲ connect ਵੀ ਕੀਤਾ, ਤਾਂ ਹੀ ਤੁਹਾਨੂੰ reach out ਵੀ ਕੀਤਾ, ਤੇ ਮੈਂ ਤੁਹਾਡੇ ਕੋਲ ideas ਲੈ ਕੇ ਵੀ ਆਪਣੇ ਸਕੂਲ ਵਿੱਚ ਨਵੇਂ ਸੈਸ਼ਨ ਵਿੱਚ ਜ਼ਰੂਰ ਇਹਨੇ ਪ੍ਰੋਜੈਕਟਸ ਬਿਗਿਨ ਕਰਨੇ ਆ, ਭਾਵੇਂ ਛੋਟੇ ਲੈਵਲ ਤੋਂ ਕਰੀਏ, ਭਾਵੇਂ ਛੋਟੀਆਂ ਚੀਜ਼ਾਂ ਕਰੀਏ, ਪਰ ਕਰੂੰਗੀ ਜ਼ਰੂਰ ਮੈਂ, because the way you are doing it is absolutely awesome, amazing session was amazing. ਮੈਂ ਤੇ ਬਸ ਦੇਖਦੀ ਰਹਿ ਗਈ, ਤੁਸੀਂ ਇੰਨਾ ਕੁਛ, like one after the other you were telling us, one after the other, amazing. ਤਾਂ ਜਿਹੜੇ ਸਾਡੇ ਨਾਲ ਸਾਰੇ ਅੱਜ absolutely ma'am, it was an eye opener for all of us. Absolutely, that we can do so much considering these things. We don't, like, all these subjects can be incorporated in this particular topic. So this was absolutely a wonderful session. ਮੈਮ ਕਹਿ ਰਹੇ ਆ ਕਿ ਉਹਨਾਂ ਦਾ ਸਕੂਲ ਪਿੰਡ ਚ ਹੈ, ਫਗਵਾੜਾ ਚ ਹੈ, ਤੇ ਆਪਾਂ ਦਿੱਲੀ ਚ ਰਹਿ ਕੇ ਕੁਝ ਨਹੀਂ ਕਰਦੇ,
The I ma'am ne know. inna kuch, you know, we are in capital city and we Absolutely. aren't doing anything. So Rashmi, we must get together and do something great in Delhi as well. All of us must get together and do something really, really good in schools of Delhi also. Definitely ਅੱਜ ਤਾਂ ਇੰਸਪਾਇਰ ਹੋ ਕੇ ਮੈਂ ਜ਼ਰੂਰ ਕਨੈਕਟ ਕਰਨਾ ਹੈ ਬਹੁਤ ਸਾਰੇ ਲੋਕਾਂ ਨਾਲ ਤੇ ਜ਼ਰੂਰ ਕੁਝ ਨਾ ਕੁਝ ਬਿਗਿਨ ਕਰਨਾ ਹੈ ਤੇ ਜਿਹੜੇ ਸਾਡੇ ਐਜੂਕੇਟਰ ਸਾਡੇ ਨਾਲ ਜੁੜੇ ਹੈ ਉਹ WhatsApp ਚੈਟ ਗਰੁੱਪ ਵੀ ਤੁਸੀਂ ਜੁਆਇਨ ਕਰ ਸਕਦੇ ਹੋ ਮੈਂ ਉਹਦਾ ਲਿੰਕ ਪੋਸਟ ਕੀਤਾ ਤੁਹਾਡੇ ਚੈਟ ਬਾਕਸ ਵਿੱਚ ਤੇ ਜਿੰਨੇ ਵੀ ਫਿਊਚਰ ਇਵੈਂਟਸ ਹੁੰਦੇ ਆ ਜਾਂ ਮੈਮ ਕੋਈ ਇਵੈਂਟ ਕਰਦੇ ਆ ਪ੍ਰੋਜੈਕਟ ਕਰਦੇ ਆ ਤੇ ਮੈਂ ਤੁਹਾਨੂੰ ਜ਼ਰੂਰ ਉੱਥੇ ਇਨਫੋਰਮ ਕਰੂੰਗੀ ਐਵਰੀਥਿੰਗ ਦੈਟ I wish to do or I'm going to get connected with ma'am कोई project करते हैं वो सारी information मैं उस group पे जरूर पाऊंगी and we can all connect with each other to make this planet a better prosperous peaceful place right and Absolutely, ma'am. We would be really looking forward to such information. Thank ਹਾਂਜੀ you, ma'am. ਜੀ ਐਂਡ ਤੁਹਾਨੂੰ ਤੁਹਾਡੇ ਸਰਟੀਫਿਕੇਟ ਅਟੈਂਡੈਂਸ ਸਰਟੀਫਿਕੇਟ ਦਾ ਲਿੰਕ ਵੀ ਤੁਹਾਨੂੰ ਐਸੇ ਗਰੁੱਪ ਵਿੱਚ ਮਿਲੇਗਾ ਮੈਂ ਪੋਸਟ ਕਰੂੰਗੀ ਇਹਦੀ ਰਿਕਾਰਡਿੰਗ ਵੀ ਪੋਸਟ ਕਰੂੰਗੀ ਪਰ ਤਾਂ ਬਾਰ-ਬਾਰ ਵੇਖੂੰਗੀ ਕਿ ਮੇਰਾ ਦਿਲ ਨਹੀਂ ਭਰਿਆ ਮੈਮ ਇੱਕ ਵਾਰ ਵੇਖ ਕੇ ਇੰਨਾ ਕਲਰਫੁਲ ਇੱਕ ਤੇ ਤੁਹਾਡਾ ਮੈਨੂੰ ਜਿਹੜਾ ਪ੍ਰੈਜੈਂਟੇਸ਼ਨ ਦਾ ਬੈਕਗ੍ਰਾਉਂਡਸ ਵਗੈਰਾ ਸੀ ਨਾ ਉਹ ਵੀ ਬਹੁਤ ਦਿਸ ਵਾਸ ਆਸਮ ਹਾਂਜੀ ਮੈਮ ਵੀ ਕੈਨ ਗੈਟ ਦ ਰਿਕਾਰਡਿੰਗ ਆਫ ਟੁਡੇ ਮੈਂ ਰਿਕਾਰਡ ਕੀਤਾ ਹੈ ਮੈਨੂੰ ਅਪਲੋਡ ਕਰੂੰਗੀ ਐਂਡ ਤੁਹਾਡੀ ਲਿੰਕ ਜ਼ਰੂਰ ਤੁਹਾਨੂੰ ਪੇਸਟ ਕਰੂੰਗੀ ਤੇ ਉਹੀ WhatsApp ਗਰੁੱਪ ਵਿੱਚ AIF ਪੰਜਾਬ ਵਿੱਚ ਜੇ ਤੁਸੀਂ ਸਾਰੇ ਜੁਆਇਨ ਕਰ ਸਕਦੇ ਹੋ ਤੇ ਜ਼ਰੂਰ ਕਰੋ I will paste all the links for the recordings also and attendance certificate as well they once again Facebook account ma'am is known with Paramjeet Kaur Dhillon only and Yes. she's there with this name itself on Facebook Pura and pura Paramjeet Kaur Dhillon. Full. And it's JEET. J Double ET, JIT नहीं है. हाँ जी परमजीत ਦਾ ਮੈਮ ਦਾ ਡਬਲ ਹੀ ਹੈ ਪਰਮਜੀਤ ਕੌਰ ਢਿੱਲੋਂ ਐਂਡ ਤੁਸੀਂ ਉਹਨਾਂ ਨੂੰ ਜ਼ਰੂਰ ਫੋਲੋ ਕਰੋ ਸ਼ੀ ਪੋਸਟ ਆਸਮ ਪਿਕਚਰਸ ਆਲਸੋ ਪ੍ਰੋਜੈਕਟਸ ਆਲਸੋ ਮੈਂ ਜੁਆਇਨ ਕੀਤਾ ਸੀ ਮੈਮ ਦਾ ਗਰੁੱਪ ਪ੍ਰੋਜੈਕਟ ਦੇਖ ਦੇਖ ਕੇ ਮੈਂ ਥੱਕ ਗਈ ਮੈਮ ਕਰ ਕਰਕੇ ਨਹੀਂ ਥੱਕਦੇ ਇੰਨੇ ਪ੍ਰੋਜੈਕਟਸ ਇੰਨੇ ਫੋਟੋਜ਼ ਇੰਨਾ ਆਸਮ এনवायरमेंट ਤੁਸੀਂ ਕ੍ਰੀਏਟ ਇੱਕ WhatsApp ਗਰੁੱਪ ਵਿੱਚ ਹੀ ਇੰਨਾ ਆਸਮ ਜਿਹਾ এনवायरमेंट ਕ੍ਰੀਏਟ ਹੋਇਆ ਸੀ ਮੈਮ ਐਂਡ ਵਾਟ ਆਰ ਵੀ ਟਾਕਿੰਗ ਅਬਾਊਟ ਜਿਹੜੇ ਤੁਸੀਂ ਆਪਾਂ ਸਕੂਲ ਵਿੱਚ ਕਰਨੇ ਆ ਤੇ ਬੱਚੇ ਕਿੰਨੇ ਇਨਵੋਲਵ ਹੋਣਗੇ ਕੀ ਕੁਝ ਸਿੱਖਣਗੇ I'm really waiting for my school to begin with a new session, and I'm really waiting for my alumni to give a lot of inputs into how we are going to organize that, or how we are going to go move forward with that. So thank you so much, everybody, for joining us. Thank you so very much. Once again, ma'am, you are very inspiring, very inspiring. Thank you so much for connecting with us. Thank you. Thank you, and bye bye. Yeah, bye bye. Purnima ma'am is joining now when we are leaving. Purnima ma'am, I'll post the session recording for sure. Bye bye. Let me stop the recording.